भांडे च करेंगे ਭਾਰਤੀ ਲੋਕਾਂ ਨੇ ਸਾਰੇ ਦੇਸ਼ ਵਿੱਚ ਹੜਤਾਲਾਂ ਕੀਤੀਆਂ ਅਤੇ ਜੇਲ੍ਹਾਂ ਉੱਤੇ ਅੰਤ ਵਿੱਚ ਅੰਗਰੇਜ਼ਾਂ ਨੇ ਆਜ਼ਾਦ ਕੌਰ ਦੇ ਸਾਰੇ ਸੈਨਿਕਾਂ ਨੂੰ ਛੱਡ ਦੂਜੇ ਵਿਸ਼ਵ ਯੁੱਧ ਤੋਂ ਜਲਦੀ ਪਿੱਛੋਂ ਪੰਜਾਬ ਦੇ ਦੇਸ਼ ਵਿੱਚ ਯੁੱਧ ਕਰਨ ਦੇ ਆਧਾਰ ਤੇ ਦੋ ਗੁੱਟਾਂ ਪੱਛਮੀ ਬਲਾਕ ਅਤੇ ਪੂਰਬੀ ਬਲਾਕ ਵਿੱਚ ਵੰਡੇ ਗਏ ਦੋਹਾਂ ਗੁੱਟਾਂ ਵਿਚਕਾਰ ਭਿਆਨਕ ਯੁੱਧ ਹੋਇਆ ਭਾਰਤ ਕਿਸੇ ਵੀ ਸ਼ਕਤੀ ਵਿੱਚ ਸ਼ਾਮਿਲ ਨਹੀਂ ਹੋਣਾ ਚਾਹੁੰਦੀ ਸੀ ਇਸ ਲਈ ਭਾਰਤ ਨੇ ਗੁੱਟੇ ਦੇ ਸ਼ਕਤੀਮਾਨ ਮਿਲ ਕੇ ਗੁੱਟ ਨਿਰਲੇਪ ਲਹਿਰ ਦੀ ਸਥਾਪਨਾ ਸ਼ੁਰੂ ਕੀਤੀ ਜਿਸਦੇ ਪਿਤਾਮਾ ਪੰਡਿਤ ਰਾਮ ਭਾਈਵਾ ਦੇ ਰਾਸ਼ਟਰਪਤੀ ਤੋਂ ਅਤੇ ਮਿਸਰ ਦੇ ਰਾਸ਼ਟਰਪਤੀ ਨੇ ਗੁੱਟ ਨਿਰਲੇਪ ਲਹਿਰ 1951 ਈਸਵੀ ਵਿੱਚ ਸ਼ੁਰੂ ਕੀਤੀ ਗਈ ਇਹ ਪੰਚਸ਼ੀਲ ਸਿਧਾਂਤਾਂ ਤੇ ਆਧਾਰਿਤ ਹੈ ਇਸ ਦੇ ਸਾਰੇ ਮੈਂਬਰ ਕਿਸੇ ਵੀ Good morning, everyone. Ms.Karamjit Kaur, lecturer in chemistry, Meritorious School, Ludhiana. Today, I am here to teach you about the second chapter of science, that is acid, base, and salt. Okay. Last lecture ਦੇ ਵਿੱਚ ਬੱਚੇ ਅਸੀਂ first unit ਬਾਰੇ ਪੜ੍ਹਿਆ ਸੀ, ਠੀਕ ਹੈ? ਉਹਦੇ ਅਸੀਂ ਕੁਝ MCQ solve ਕੀਤੇ ਸੀ, that was chemical reactions and equations. I hope ਕਿ ਉਹ ਵਾਲਾ unit ਤੁਹਾਨੂੰ clear ਹੈ, ਉਹਦੇ MCQ ਤੁਸੀਂ solve ਕਰ ਚੁੱਕੇ ਹੋ। ਹੁਣ ਅਸੀਂ second chapter ਹੈ ਜਿਹੜਾ start ਕਰਨ ਜਾ ਰਹੇ ਹਾਂ ਅੱਜ, that is acid, base and salt. Acid ਨੂੰ ਅਸੀਂ ਪੰਜਾਬੀ ਚ ਬੋਲਦੇ ਹਾਂ ਤੇਜ਼ਾਬ, base ਨੂੰ ਅਸੀਂ ਖਾਰ ਬੋਲਦੇ ਹਾਂ ਤੇ salt ਨੂੰ ਅਸੀਂ ਬੋਲਦੇ ਹਾਂ। ਤਾਂ ਅਸੀਂ ਲਾਸਟ ਲੈਕਚਰ ਚ ਕੀਤਾ ਸੀ, ਸਟਾਰਟਿੰਗ ਅਸੀਂ ਕਰਾਂਗੇ ਥੋੜਾ ਜਿਹਾ ਬੇਸਿਕ ਨੌਲੇਜ ਲਵਾਂਗੇ ਕਿ ਕੀ ਹੁੰਦੇ ਆ ਐਸਿਡ, ਕੀ ਹੁੰਦੇ ਆ ਬੇਸ, ਕੀ ਹੁੰਦੇ ਆ ਸਾਲਟ। ਦੈਨ ਉਸ ਤੋਂ ਬਾਅਦ ਅਸੀਂ MCQ ਸੋਲਵ ਕਰਾਂਗੇ, ਉਹ ਵੀ ਤੁਹਾਡੇ ਜਿਹੜੇ ਲਾਸਟ ਈਅਰ ਦੇ ਪੇਪਰਸ ਦੇ ਵਿੱਚੋਂ MCQ ਅਸੀਂ ਉਹਨਾਂ ਨਾਲ ਰਿਲੇਟਡ ਕੁਝ MCQ ਬਣਾਇਆ, that we will do later on. So now first we will start with the first topic, that is acid. So now what is an acid? An acid is a substance which produce hydrogen ions. Acid की चीज हुंदी है
कि ਉਹ ਸਬਸਟੈਂਸ ਹੈ ਐਸਿਡ ਜਿਹੜਾ ਕਿ H ਪੋਜ਼ਿਟਿਵ ਆਇਨ ਪ੍ਰੋਡਿਊਸ ਕਰਦਾ। ਵੈਸੇ ਐਸਿਡ ਦੀਆਂ ਕਈ ਟਾਈਪਸ ਨੇ, ਜਦੋਂ ਤੁਸੀਂ ਮਤਲਬ ਡਿਟੇਲ ਚ ਕੈਮਿਸਟਰੀ ਪੜ੍ਹੋਗੇ ਤਾਂ ਟਾਈਪ ਆਫ ਐਸਿਡ ਵੀ ਆ ਜਾਂਦੀ ਆ। H ਪੋਜ਼ਿਟਿਵ ਤੋਂ ਇਲਾਵਾ ਵੀ ਅਸੀਂ ਐਸਿਡਸ ਨੂੰ ਕਲਾਸੀਫਾਈ ਕਰਦੇ ਹਾਂ, ਪਰ ਕਿਉਂਕਿ ਰਾਈਟ ਨੂੰ ਅਸੀਂ ਸਿਰਫ 10th ਪੜ੍ਹ ਕੇ ਆਏ ਹਾਂ ਤਾਂ ਸਾਡੇ ਲਈ ਐਸਿਡ ਦੀ ਡੈਫੀਨੇਸ਼ਨ ਇਹੀ ਆ ਕਿ ਕੋਈ ਵੀ ਸਬਸਟੈਂਸ ਜਿਹੜਾ H ਪੋਜ਼ਿਟਿਵ ਦਿੰਦਾ ਆ, ਜਿਹੜਾ ਬ੍ਰੇਕ ਹੋਊਗਾ, ਬ੍ਰੇਕ ਹੋ ਕੇ ਉਹਨੇ H ਪੋਜ਼ਿਟਿਵ ਦੇਣਾ, ਉਹਨੂੰ ਅਸੀਂ ਕੀ ਬੋਲਦੇ ਹਾਂ, that is an acid. other properties like acid ਜਿਹੜਾ ਹੈ, like orange ਹੈ, pineapple ਹੈ, ਟੇਸਟ ਕੀਤਾ ਸਭ ਨੇ orange, ਠੀਕ ਹੈ, ਪਾਈਨਐਪਲ ਤੁਸੀਂ ਟੇਸਟ ਕਰਦੇ ਹੋ, ਕਿੱਦਾਂ ਦਾ ਟੇਸਟ ਹੁੰਦਾ, ਥੋੜਾ ਖਟਾਸ ਹੁੰਦਾ, ਥੋੜਾ ਖੱਟਾ ਹੁੰਦਾ ਆ, so that is the taste of an acid. ਠੀਕ ਹੈ, ਮੈਂ ਇਹ ਆਈਟਮਸ ਲਾਈਕ ਇਹ ਨਹੀਂ ਹੈ ਕਿ ਸਿਰਫ orange ਜਾਂ ਪਾਈਨਐਪਲ ਚ ਹੀ ਐਸਿਡ ਮਿਲਦਾ ਆ, ਇਹ ਨਹੀਂ ਹੈ ਕਿ ਤੁਸੀਂ ਲੈਬ ਚ ਪਏ ਐਸਿਡ ਵੀ ਟੇਸਟ ਕਰਨੇ ਸ਼ੁਰੂ ਕਰ ਦੇਣੇ ਕਿ ਬਸ ਜੀ ਇਹ ਜਿੱਦਾਂ ਦਾ ਟੇਸਟ orange ਦਾ ਆ ਉਦਾਂ ਦਾ ਹੀ ਇਸ ਐਸਿਡ ਦਾ ਹੈ। No, this is just for an example because ਅਸੀਂ ਸਟਾਰਟ ਕਰ ਰਹੇ ਹਾਂ कि एसिड दी ये प्रॉपर्टी है कि मतलब जेरा टेस्ट है लाइक थोड़ा सोर टेस्ट है, थोड़ा खटास चुंदा है टेस्ट। तो थर्ड है एसिड जेरा है, लिटमस पेपर देखिया सारे ने लैब च देखदे होंगे, सिंपल स्मॉल स्मॉल पेपर स्ट्रिप्स हुंदियां ने, दो तरह दे लिटमस हुंदे, एक ब्लू कलर दा लिटमस पेपर हुंदा ते एक रेड कलर। ਤੁਸੀਂ ਉਸ ਲਿਟਮਸ ਪੇਪਰ ਨੂੰ ਜੇ ਐਸਿਡ ਦੀ ਬੋਟਲ ਚ ਡਿਪ ਕਰੋਗੇ ਤਾਂ that blue litmus paper will turns into red. ਸੇਮ ਚੀਜ਼ ਤੁਸੀਂ ਫਰੂਟਸ ਤੇ ਵੀ ਅਪਲਾਈ ਕਰ ਸਕਦੇ ਹੋ, ਠੀਕ ਹੈ, ਲਾਈਕ orange ਤੇ ਲੈਮਨ ਤੇ ਨਿੰਬੂ ਤੇ ਤੁਸੀਂ ਇਹਨਾਂ ਨੂੰ ਜੇ ਅਪਲਾਈ ਕਰੋਗੇ, ਲਾਈਕ ਤੁਸੀਂ ਬਲੂ ਲਿਟਮਸ ਪੇਪਰ ਨੂੰ ਟੱਚ ਕਰੋਗੇ ਤੇ that will changes to red. ਇੱਕ ਜਨਰਲ ਨੌਲੇਜ ਹੈ ਸਾਡੀ ਐਸਿਡ ਦੇ ਬਾਰੇ, ਇਹ ਜਿਹੜੀ ਨੌਲੇਜ ਹੈ ਲਾਈਕ ਵਿਚ ਪ੍ਰੋਡਿਊਸਸ ਹਾਈਡਰੋਜਨ ਆਇਨ, ਇੱਕ ਡੈਫੀਨੇਸ਼ਨ ਆ, ਠੀਕ ਹੈ, ਥਿਓਰੈਟਿਕਲ ਨੌਲੇਜ ਹੈ। सेकंड है साडी प्रैक्टिकल नॉलेज के जो टेस्ट ऑरेंज का है, जो खटास सो टेस्ट ਹੁੰਦਾ है, that is the taste of an acid, then it turns blue litmus into red, ये भी प्रैक्टिकली करके ही देखा जा सकता, ठीक है जी। नाउ एग्जांपल्स में एसिड ਦੀਆਂ ਜਿਹੜੇ केमिकल एसिड ਅਸੀਂ यूज ਕਰ ਰਹੇ, that is ਹਾਈਡਰੋਕਲੋਰਿਕ ਐਸਿਡ, ਵੈਰੀ ਕਾਮਨ ਐਸਿਡ, ਲੈਬ ਦੇ ਵਿੱਚ ਮੋਸਟਲੀ ਅਵੇਲੇਬਲ ਹੁੰਦਾ ਆ। ਕੀ ਇਹਦਾ ਫਾਰਮੂਲਾ ਹੈ, ਹਾਈਡਰੋਕਲੋਰਿਕ ਐਸਿਡ। डेफिनेशन पहली चीज ਅਸੀਂ ਪੜ੍ਹੀ ਹੈ ਕਿ ਜਿਹੜਾ ਐਸਿਡ ਹੈ ਉਹ H ਪੋਜ਼ਿਟਿਵ ਆਇਨਸ ਪ੍ਰੋਡਿਊਸ ਕਰਦਾ। ਜਦੋਂ ਤੁਸੀਂ ਕਿਸੇ ਵੀ ਐਸਿਡ ਨੂੰ ਵਾਟਰ ਚ ਐਡ ਕਰਦੇ ਹੋ, ਮਤਲਬ ਵਾਟਰ ਨਾਲ ਮਿਕਸ ਕਰਦੇ ਹੋ ਐਸਿਡ ਨੂੰ, then it will produce H positive ions in the water. Means HCl will break down into H positive ion plus Cl negative. Main thing is this: any substance, any salt, when dissolved in water and it produces H positive ion, that is called an acid. Can you give me an example of acid except this HCl? कोई और acid the example? हाँ जी, सल्फ्यूरिक एसिड। सल्फ्यूरिक एसिड का की फॉर्मूला है, H2SO4, and this will break down into H positive plus SO4 negative, right? ਇੱਥੇ ਇਹਦੇ ਕਿ 2 ਕਿਉਂ ਲਗਾਇਆ ਮੈਂ, ਅਸੀਂ ਪਹਿਲਾ ਯੂਨਿਟ ਕਰਕੇ ਆਏ ਹਾਂ ਕੈਮੀਕਲ ਰਿਐਕਸ਼ਨ ਐਂਡ ਇਕੁਏਸ਼ਨ। ਇੱਥੇ ਕੀ ਲਿਖਿਆ ਮੈਂ, H2SO4 break down into 2H positive plus sulfate 2 negative to balance this reaction। क्योंकि ਸਾਡੇ ਕੋਲੇ H2 ਆ, ਦੋ ਨੇ H ਤਾਂ ਬ੍ਰੇਕ ਹੋ ਕੇ ਉਹ ਇੱਕ ਨਹੀਂ ਬਣਨੀ, ਉਹ ਦੋ ਚ ਹੀ ਬ੍ਰੇਕ ਹੋਗੀ, ਦੋ H ਪੋਜ਼ਿਟਿਵ ਆਇਨ ਆ ਜਿਹੜੇ ਉਹ ਪ੍ਰੋਡਿਊਸ ਹੋਣਗੇ, that is why ਅਸੀਂ ਬੈਲੈਂਸ ਕਰਨ ਦੇ ਲਈ ਇਹ ਚੀਜ਼ ਲਿਖੀ ਆ 2H positive। is it clear? ਠੀਕ ਹੈ ਜੀ। it is the hydrogen ion which turns blue litmus paper into red, which ਅਸੀਂ ਪੜਿਆ ਕਿ ਐਸਿਡ ਆ ਜਿਹੜੀ ਉਹ ਬਲੂ ਲਿਟਮਸ ਪੇਪਰ ਨੂੰ ਰੈੱਡ ਕਰ ਦਿੰਦੇ ਆ। ਐਸਿਡ ਚ ਕਿਹੜੀ ਚੀਜ਼ ਰਿਸਪੌਂਸਿਬਲ ਹੈ ਜਿਹੜੀ ਕਿ ਬਲੂ ਲਿਟਮਸ ਪੇਪਰ ਨੂੰ ਰੈੱਡ ਕਰੂਗੀ, that is ਹਾਈਡਰੋਜਨ ਆਇਨ। ਇੱਕ ਹੋਰ ਐਗਜ਼ਾਮਪਲ ਦੇ ਰਹੀ ਹਾਂ ਐਸਿਡ, that is HNO3। ਕੀ ਨਾਮ ਹੈ ਇਹਦਾ, what is the name of this acid? Nitric acid, ठीक है, this is nitric acid। this will also break down into H positive plus NO3 negative। so what is the common in all these three acids? H positive ion, ठीक है, हाइड्रोजन
ions, H positive ion, or this is also known as hydronium ion, ठीक है, जो water ਦੇ ਨਾਲ ਮਿਲ ਕੇ ਬਣਾਉਂਦੇ ਆ, ਉਹ ਥੋੜੀ ਬਾਅਦ ਚ ਆਣਾ ਹੈ ਤੁਹਾਨੂੰ. So right now the main thing which is responsible for the nature of acid is H positive ion, which is responsible for the change of blue color into red for a litmus paper. Is it clear? Acid ਦੀ definition clear ਹੋ ਗਈ ਹੈ ਕੀ acid ਹੁੰਦਾ ਹੈ. पानी च पाओगे acid ਨੂੰ ਤਾਂ ਇਹ break down ਹੋ ਜਾਂਦਾ into H positive. Okay, now next, what are the chemical properties of acids? Acids ਦੀਆਂ ਕੀ chemical properties ਨੇ, like ਕਿਵੇਂ reactions ਕਰਦੇ ਨੇ acid, ਇਹ ਤੁਹਾਡੀ 10th class ਦੇ syllabus ਦੇ base ਤੇ ਹੀ like ਜਿਹੜੀ slide ਮੈਂ ਬਣਾਈ ਆ. So acid reacts with metal to produce hydrogen gas. क्योंकि एसिड H पॉजिटिव प्रोड्यूस करते हैं, हाइड्रोजन आयंस प्रोड्यूस हो रहे हैं, ਤੇ ਜੇ ਉਹ ਹਾਈਡਰੋਜਨ ਆਇਨ ਆਪਸ ਚ ਮਿਲਣਗੇ ਤਾਂ ਫਿਰ ਗੈਸ ਜਿਹੜੀ ਪ੍ਰੋਡਿਊਸ ਹੋਊਗੀ ਉਹ ਵੀ ਕਿਹੜੀ ਹੋਊਗੀ, ਹਾਈਡਰੋਜਨ. ਤੇ ਐਸਿਡ ਜਦੋਂ ਵੀ ਮੈਟਲਸ ਨਾਲ ਰਿਐਕਟ ਕਰਦੇ ਆ, ਮੈਟਲ ਕੋਈ ਵੀ ਹੋ ਸਕਦੀ ਆ, ਸੋਡੀਅਮ ਹੋ ਸਕਦੀ ਆ, ਪੋਟਾਸ਼ੀਅਮ ਹੋ ਸਕਦੀ ਆ, ਮੈਗਨੀਸ਼ੀਅਮ ਹੈ, ਕੈਲਸ਼ੀਅਮ ਹੈ, with any metal, when these acids react with metal, it will produce hydrogen gas. Is this a right equation or we need to change into this? What change is required? Yes, because hydrogen gas is produced, so this will be 2HCl, and if it is 2HCl then this will also become 2NaCl and 2Na. ठीक है, इथे जैसे magnesium plus sulfuric acid will form magnesium sulfate plus hydrogen. Sodium plus hydrochloric acid ਜਿਹਨੂੰ ਤੁਸੀਂ ਬੋਲਦੇ ਹੋ, this will form sodium chloride plus hydrogen. How we can test that hydrogen gas is being produced? ਇਹਦਾ ਦਾ ਕੋਈ ਡਾਇਗਰਾਮ ਤੁਸੀਂ ਆਪਣੀ ਬੁੱਕ ਤੇ ਬਣਿਆ ਦੇਖਿਆ ਹੋਊਗਾ. ਮੈਚ ਜਦੋਂ ਤੁਸੀਂ ਇਹ ਰਿਐਕਸ਼ਨ ਕਰੋਗੇ, ਲਾਈਕ ਤੁਸੀਂ ਕਿਸੇ ਮੈਟਲ ਦੇ ਵਿੱਚ ਐਸਿਡ ਪਾਉਂਦੇ ਹੋ, ਟੈਸਟ ਟਿਊਬ 'ਚ ਰਿਐਕਸ਼ਨ ਕਰਦੇ ਹੋ, ਫਿਰ ਉਹ 'ਚ ਗੈਸ ਰਿਲੀਜ਼ ਹੁੰਦੀ ਹੈ ਜਿਹੜੀ, ਜੇ ਉਹਦੇ ਨੇੜੇ ਤੁਸੀਂ ਮੈਚ ਸਟਿਕ ਲੈ ਕੇ ਜਾਓਗੇ ਤਾਂ ਪੌਪ ਸਾਊਂਡ ਆਉਂਦਾ. तो पॉप साउंड इंडिकेट करता कि जी गैस रिलीज हुई है, दिस इज हाइड्रोजन गैस, राइट. देन सेकंड है एसिड रिएक्ट विद कार्बोनेट्स टू प्रोड्यूस कार्बन डाइऑक्साइड गैस. जे एसिड मेटल्स दे नाल रिएक्ट करदे हैं तो हाइड्रोजन गैस प्रोड्यूस हुंदी है. जे एसिड कार्बोनेट्स या फिर बाइकार्बोनेट्स, बाइकार्बोनेट ते कार्बोनेट च की फर्क हुंदा है? चलो मैं एग्जांपल दे रही हूं ਤੁਹਾਨੂੰ. ਇਹ ਹੈ Na2CO3, ਇਹ ਹੈ ਸਾਡੇ ਕੋਲੇ NaHCO3. ਇਹਨਾਂ ਦੋਨਾਂ ਚ ਕਿਹੜਾ ਕਾਰਬੋਨੇਟ ਹੈ ਤੇ ਕਿਹੜਾ ਬਾਈਕਾਰਬੋਨੇਟ? ਉੱਪਰ ਵਾਲਾ ਕਾਰਬੋਨੇਟ ਹੈ ਤੇ ਨੀਚੇ ਵਾਲਾ ਬਾਈਕਾਰਬੋਨੇਟ, ਹਾਈਡਰੋਜਨ ਕਾਰਬੋਨੇਟ. ਠੀਕ ਹੈ, ਇਹ ਵੀ ਤੁਸੀਂ ਬੋਲ ਸਕਦੇ ਇਹਨੂੰ. ਸੋ ਜਦੋਂ ਵੀ ਇਹ ਰਿਐਕਟ ਕਰਦੇ ਨੇ ਵਿਦ ਕਾਰਬੋਨੇਟਸ ਔਰ ਹਾਈਡਰੋਜਨ ਕਾਰਬੋਨੇਟਸ ਜਾਂ ਬਾਈਕਾਰਬੋਨੇਟ, ਦਿਸ ਵਿਲ ਪ੍ਰੋਡਿਊਸ ਕਾਰਬਨ ਡਾਈਆਕਸਾਈਡ ਗੈਸ. ਕਾਰਬਨ ਡਾਈਆਕਸਾਈਡ ਗੈਸ ਦਾ ਟੈਸਟ ਅਸੀਂ ਕਿੱਦਾਂ ਕਰਾਂਗੇ ਕਿ ਜਿਹੜੀ ਗੈਸ ਰਿਲੀਜ਼ ਹੋਈ ਆ ਇਹ ਕਾਰਬਨ ਡਾਈਆਕਸਾਈਡ ਗੈਸ ਆ. ਲਾਈਮ ਵਾਟਰ ਦੇ ਬਾਰੇ ਸੁਣਿਆ? ਲਾਈਮ ਵਾਟਰ ਕੀ ਫਾਰਮੂਲਾ ਹੁੰਦਾ ਲਾਈਮ ਵਾਟਰ ਦਾ? ਠੀਕ ਹੈ ਨਾ, ਲਾਈਮ ਵਾਟਰ ਟਰਨਸ ਮਿਲਕੀ ਜਾਂ ਚੌਕੀ. व्हाट इज द फार्मूला ऑफ लाइम वाटर? कैल्शियम हाइड्रोक्साइड बोलते हैं ना, CaOH2, चूना. ठीक है. सो जो ਜਦੋਂ ਅਸੀਂ ਰਿਐਕਸ਼ਨ ਕਰ ਰਹੇ ਹਾਂ, ਕੈਲਸ਼ੀਅਮ ਕਾਰਬੋਨੇਟ ਚ HCl ਪੈ ਰਹੀ ਆ ਤੇ ਗੈਸ ਰਿਲੀਜ਼ ਹੋਊਗੀ ਟੈਸਟ ਟਿਊਬ ਦੇ ਵਿੱਚ. ਉਹਦੇ ਨੇੜੇ ਤੁਸੀਂ ਲਾਈਮ ਵਾਟਰ ਲੈ ਕੇ ਜਾਂਦੇ ਹੋ, ਕੈਲਸ਼ੀਅਮ ਹਾਈਡਰੋਕਸਾਈਡ ਲੈ ਕੇ ਜਾਂਦੇ ਹੋ, ਤਾਂ ਜਿਹੜਾ ਕਲਰ ਹੈ ਉਹ ਥੋੜਾ ਮਿਲਕੀ ਅਪੀਅਰੈਂਸ ਦੇ ਵਿੱਚ ਹੋ ਜਾਂਦਾ. ਜੇ ਮਿਲਕੀ ਅਪੀਅਰੈਂਸ ਚ ਹੋ ਗਿਆ ਤਾਂ ਅਸੀਂ ਬੋਲ ਦਿੰਦੇ ਹਾਂ ਕਿ ਜਿਹੜੀ ਗੈਸ ਰਿਲੀਜ਼ ਹੋਈ ਆ that is ਕਾਰਬਨ ਡਾਈਆਕਸਾਈਡ. ਇਹ ਦੋਨੋਂ ਰਿਐਕਸ਼ਨਸ ਨੇ ਇੰਪੋਰਟੈਂਟ ਆ. ਕੀ ਇੰਪੋਰਟੈਂਟ ਆ? ਕਿ ਕਿਹੜੀ ਗੈਸ ਰਿਲੀਜ਼ ਹੋ ਰਹੀ ਆ. MCQ ਇਦਾਂ ਨਹੀਂ ਆਉਂਦੇ ਹੁੰਦੇ ਆ ਕਿ ਜਦੋਂ ਤੁਸੀਂ ਕਿਸੇ ਵੀ ਐਸਿਡ ਨੂੰ ਮੈਟਲ ਨਾਲ ਰਿਐਕਟ ਕਰਵਾਓਗੇ ਤਾਂ which gas will be released, ਕਿਹੜੀ ਗੈਸ ਹੈ ਜਿਹੜੀ ਉਹ ਪ੍ਰੋਡਿਊਸ ਹੋਗੀ ਜਦੋਂ ਇਹ ਮੈਟਲਸ ਨਾਲ ਰਿਐਕਟ ਕਰਦੇ ਆ. ਤੇ ਜਦੋਂ ਇਹ ਕਾਰਬੋਨੇਟ ਜਾਂ ਬਾਈਕਾਰਬੋਨੇਟ, ਦੋਨੋਂ ਚੀਜ਼ਾਂ ਹੀ ਹੋ ਸਕਦੀਆਂ, ਕਾਰਬੋਨੇਟ ਵੀ ਲਿਖਿਆ ਹੋ ਸਕਦਾ, ਬਾਈਕਾਰਬੋਨੇਟ ਵੀ ਲਿਖਿਆ ਹੋ ਸਕਦਾ. ਜਦੋਂ ਇਹ ਕਾਰਬੋਨੇਟ ਜਾਂ ਬਾਈਕਾਰਬੋਨੇਟ ਨਾਲ ਰਿਐਕਟ ਕਰਦੇ ਆ ਤਾਂ which gas is released, which gas released,
कार्बन डाइऑक्साइड। ओके, ਇਹਦੇ ਤੋਂ MCQ ਬਣਦੇ ਆ, किस गैस की रिलीज होगी, that we have to take care while doing the MCQs. Next we have when acid react with base. Base की ਹੁੰਦੀ ਹੈ, base ਜਿਨ੍ਹਾਂ ਦੇ ਕੋਲੇ OH group ਹੁੰਦਾ ਉਹਨਾਂ ਨੂੰ ਅਸੀਂ ਬੋਲ ਦਿੰਦੇ ਆ base। ਜਦੋਂ ਐਸਿਡ ਤੇ ਬੇਸ ਆਪਸ ਚ ਰਿਐਕਟ ਕਰਦੇ ਆ ਤੇ ਕੀ ਬਣ ਜਾਂਦਾ ਆ, ਸੌਲਟ। ਸੌਲਟ, ਠੀਕ ਹੈ, ਜਿਹਨੂੰ ਤੁਸੀਂ ਲੂਣ, ਸਾਡੇ ਚੈਪਟਰ ਦਾ ਨਾਮ ਹੀ ਹੈ ਐਸਿਡ ਬੇਸ ਐਂਡ ਸੌਲਟ। ਜਦੋਂ ਐਸਿਡ ਤੇ ਬੇਸ ਆਪਸ ਚ ਰਿਐਕਟ ਕਰਦੇ, ਇੱਥੇ HCl ਹੈ ਐਸਿਡ, NaOH ਹੈ ਬੇਸ ਐਂਡ ਜਿਹੜੀ ਚੀਜ਼ ਬਣੀ ਹੈ that is salt ਪਲੱਸ ਸਾਡੇ ਕੋਲ ਕੀ ਬਣ ਰਿਹਾ ਨਾਲ, ਵਾਟਰ। ਐਸਿਡ ਤੇ ਬੇਸ ਨੂੰ ਜਦੋਂ ਅਸੀਂ ਮਿਕਸ ਕਰਦੇ ਆ ਸੌਲਟ ਬਣਦਾ। ਇਸ ਰਿਐਕਸ਼ਨ ਦਾ ਇੱਕ ਸਪੈਸ਼ਲ ਨੇਮ ਹੁੰਦਾ, ਕੀ ਕਹਿੰਦੇ ਨੇ ਇਹਨੂੰ, ਨਿਊਟਰਲਾਈਜੇਸ਼ਨ ਰਿਐਕਸ਼ਨ। ਨਿਊਟਰਲਾਈਜੇਸ਼ਨ, ਨਿਊਟਰਲ ਹੋ ਜਾਣਾ। ਐਸਿਡ ਹੈ ਇੱਕ ਚੀਜ਼, ਇੱਕ ਬੇਸ ਹੈ, ਦੋਨਾਂ ਨੂੰ ਇਕੱਠੇ ਕਰ ਦੋਗੇ ਤਾਂ ਇੱਕ ਦੂਸਰੇ ਦਾ ਇਫੈਕਟ ਹੈ ਜਿਹੜਾ ਉਹ ਕੈਂਸਲ ਕਰ ਦਿੰਦੇ ਆ। ਜਦੋਂ ਇੱਕ ਦੂਸਰੇ ਦਾ ਇਫੈਕਟ ਕੈਂਸਲ ਕਰ ਦਿੰਦੇ ਆ ਤੇ ਇਸ ਪ੍ਰੋਸੈਸ ਨੂੰ ਹੀ ਅਸੀਂ ਬੋਲ ਦਿੰਦੇ ਆ ਨਿਊਟਰਲਾਈਜੇਸ਼ਨ। न्यूट्रल हो जाना। एसिड वो चीज है जिन्हें H पॉजिटिव देना, बेस वो चीज है जिन्हें OH नेगेटिव देना। जो दोनों ਨੂੰ ਤੁਸੀਂ ਇਕੱਠੇ ਕਰੋਗੇ ਤਾਂ ਇਹਦੇ ਜਿਹੜੇ H and OH ਹੈ they both will form water। H ਤੇ OH ਨੇ ਮਿਲ ਕੇ ਕੀ ਬਣਾ ਲੈਣਾ, ਵਾਟਰ। ਤੇ ਪਿੱਛੇ ਜੋ ਬਚ ਗਿਆ Na and Cl, ਇਹਨੂੰ ਅਸੀਂ ਬੋਲ ਦਿੰਦੇ ਆ salt। तो सॉल्ट ਜਿਹੜਾ ਹੈ ਦੋ ਚੀਜ਼ਾਂ ਤੋਂ ਮਿਲ ਕੇ ਬਣਦਾ। ਕੰਪੋਜੀਸ਼ਨ ਕੀ ਹੈ ਕਿ ਇਹਦੇ ਵਿੱਚ ਇੱਕ ਪੋਜ਼ਿਟਿਵ ਆਇਨ ਹੁੰਦਾ ਹੈ ਤੇ ਇੱਕ ਨੈਗੇਟਿਵ। ਐਸਿਡ ਤੇ ਬੇਸ ਨੂੰ ਜਦੋਂ ਤੁਸੀਂ ਮਿਕਸ ਕਰਦੇ ਹੋ ਤਾਂ ਐਸਿਡ H ਪੋਜ਼ਿਟਿਵ ਦੇ ਦਿੰਦਾ, ਬੇਸ ਹੈ ਜਿਹੜਾ ਉਹ OH ਨੈਗੇਟਿਵ ਦੇ ਦਿੰਦਾ। H ਐਂਡ OH ਮਿਲ ਕੇ ਬਣਾ ਦਿੰਦੇ ਆ ਵਾਟਰ। ਜੋ ਪਿੱਛੇ ਬਚ ਜਾਂਦਾ ਉਹਨੂੰ ਅਸੀਂ ਬੋਲ ਦਿੰਦੇ ਆ ਸੌਲਟ। ਸੌਲਟ ਇਜ਼ ਅ ਕੰਬੀਨੇਸ਼ਨ ਆਫ two ions, पॉजिटिव एंड नेगेटिव। पॉजिटिव आयन को की बोलते हैं, केटाइन एनाइन के बारे में सुनिए। पॉजिटिव आयन इज कॉल्ड केटाइन एंड नेगेटिव आयन इज कॉल्ड एनाइन। इज इट क्लियर? ठीक है जी। नेक्स्ट वी आर हैविंग क्लासिफिकेशंस ऑफ एसिड, strong acid, weak acid। How we will classify an acid as a strong or a weak acid? ਕਿਵੇਂ ਕਲਾਸੀਫਾਈ ਕਰਦੇ ਆ? ਸਟਾਰਟਿੰਗ ਜਿਹੜੀ ਫਰਸਟ ਸਲਾਈਡ ਸੀ ਉਹਦੇ ਵਿੱਚ ਅਸੀਂ ਇਹ ਪੜਿਆ ਸੀ ਕਿ ਐਸਿਡ ਜਿਹੜੇ H ਪੋਜ਼ਿਟਿਵ ਆਇਨ ਪ੍ਰੋਡਿਊਸ ਕਰਦੇ ਆ। ਐਸਿਡ ਨੂੰ ਜਦੋਂ ਅਸੀਂ ਵਾਟਰ ਚ ਘੋਲਦੇ ਆ ਤਾਂ ਇਟ ਵਿਲ ਪ੍ਰੋਡਿਊਸ H ਪੋਜ਼ਿਟਿਵ ਆਇਨਸ। ਹੁਣ ਕੁਝ ਐਸਿਡਸ ਇਦਾਂ ਦੇ ਕਿ ਇਹਨਾਂ ਨੂੰ ਜਦੋਂ ਹੀ ਤੁਸੀਂ ਵਾਟਰ ਚ ਪਾਇਆ ਤਾਂ ਇਮੀਡੀਏਟਲੀ ਬ੍ਰੇਕ ਡਾਊਨ ਹੋ ਜਾਂਦੇ ਆ ਇਨਟੂ H ਪੋਜ਼ਿਟਿਵ ਆਇਨਸ। ਤੁਸੀਂ ਇਹਨਾਂ ਨੂੰ ਪਾਣੀ ਚ ਪਾਇਆ, ਉਹਨਾਂ ਨੇ ਪਾਣੀ ਚ ਪੈਂਦੇ ਹੀ H ਪੋਜ਼ਿਟਿਵ ਆਇਨ ਆ ਜਿਹੜੇ ਉਹ ਰਿਲੀਜ਼ ਕਰ ਦੇਣੇ ਆ। ਕੰਪਲੀਟਲੀ ਆਇਓਨਾਈਜ਼, ਕੰਪਲੀਟਲੀ ਮਤਲਬ ਟੋਟਲੀ ਟੁੱਟ ਕੇ ਉਹਨਾਂ ਨੇ H ਪੋਜ਼ਿਟਿਵ ਆਇਨ ਪ੍ਰੋਡਿਊਸ ਕਰਨੇ। ਲਾਈਕ ਫॉर एग्जांपल HCl, this will dissociate completely into H positive plus Cl negative। 100% dissociation ਹੋ ਜਾਊਗੀ, ਸਾਰੇ ਦਾ ਸਾਰਾ HCl ਹੈ ਜਿਹੜਾ ਉਹ ਟੁੱਟ ਜੂਗਾ into H positive Cl negative। और ਅਸੀਂ ਮੇਨਲੀ ਡੀਲ ਕਰਨਾ ਵਿਦ H ਪੋਜ਼ਿਟਿਵ। तो we will see ਕਿ ਜਦੋਂ ਹੀ HCl ਨੂੰ ਪਾਣੀ ਚ ਪਾਇਆ ਟੋਟਲ ਬ੍ਰੇਕਡਾਊਨ ਇਨਟੂ H ਪੋਜ਼ਿਟਿਵ ਐਂਡ 100% ਡਿਸੋਸੀਏਸ਼ਨ ਹੋ ਗਈ ਹੈ ਤਾਂ ਇਦਾਂ ਦਾ ਐਸਿਡ ਜਿਹੜਾ ਹੋਊਗਾ ਉਹਨੂੰ ਅਸੀਂ ਬੋਲਾਂਗੇ ਸਟਰੋਂਗ ਐਸਿਡ, ਜਿਹੜਾ ਕਿ ਪਾਣੀ ਚ ਪਾਉਂਦੇ ਸਾਰੀ। ਨਾਓ ਯੂ ਕੈਨ ਸੀ ਦਿਸ, ਇਹ ਵੀ ਆਪਣੇ ਮਾਈਂਡ ਚ ਰੱਖਿਓ ਕਿ ਇਹ ਨਹੀਂ ਹੈ ਕਿ ਤੁਸੀਂ HCl ਨੂੰ ਪਾਣੀ ਚ ਪਾ ਕੇ ਉਹ ਗਲਾਸ ਵੱਲ ਜਾਂ ਬੀਕਰ ਵੱਲ ਦੇਖੀ ਜਾਓ ਵੀ H ਪੋਜ਼ਿਟਿਵ ਕਿੱਥੇ ਦਿਖ ਨਹੀਂ ਰਹੇ। can't see this, we can only test it on the basis of pH scale। pH scale ਦੇ ਬਾਰੇ ਸੁਣਿਆ ਹੈ ਨਾ, ਠੀਕ ਹੈ। ਤਾਂ ਆਪਾਂ ਟੈਸਟ ਕਰ ਸਕਦੇ, ਇਹ ਨਹੀਂ ਹੈ ਕਿ ਦੇਖ ਕੇ ਲੱਭਣ ਲੱਗ ਜਾਣਾ ਕਿ ਅਸੀਂ ਤਾਂ ਜਦ ਤੱਕ ਦਿਖਦੇ ਨਹੀਂ ਬੀਕਰ ਦੇ ਵਿੱਚ H ਪੋਜ਼ਿਟਿਵ ਆਇਨ ਸਾਰੇ ਟੁੱਟੇ ਹੋਏ ਅਸੀਂ ਨਹੀਂ ਬੀਕਰ ਛੱਡਣਾ, ਇਦਾਂ ਨਹੀਂ ਹੋਊਗਾ। we can test it practically only, we can see it। practically ਅਸੀਂ ਬੋਲ ਦਿੰਦੇ ਆ ਕਿ strong acid ਉਹ ਵਾਲਾ ਐਸਿਡ ਹੈ ਕਿ which is completely ionized in water, ਜਿਹੜਾ ਪਾਣੀ ਚ ਪਾਉਂਦੇ ਹੋਏ 100% ਡਿਸੋਸੀਏਸ਼ਨ ਦੇ ਅੰਡਰ ਚਲਾ ਜਾਊਗਾ। 100% ਮੀਨਸ ਕਿ ਸਾਰੇ ਦੇ ਸਾਰੇ HCl ਬ੍ਰੇਕ ਹੋ ਜਾਊਗਾ ਇਨਟੂ H ਪੋਜ਼ਿਟਿਵ ਐਂਡ Cl ਨੈਗੇਟਿਵ। ਐਗਜ਼ਾੰਪਲਸ ਨੇ ਸਲਫਿਊਰਿਕ ਐਸਿਡ,
बच्चे इन्हां दे फॉर्मूलाज भी तुहानूं आउणे चाहीदे आ क्योंकि MCQ दे विच मोस्टली क्योंकि थोड़ा जिहा तां लैवल टफ करना टफ करदे लैवल च ही आ कि जो चीज़ां तुसीं थ्योरी च पढ़ियां ने उन्हां दे फॉर्मूले पुछे जा सकदे आ ਤੁਹਾਨੂੰ क्वेश्चन च फॉर्मूला लिखिया हो सकता है कि आइडेंटिफाई करो इन्हां चों कौन स्ट्रॉन्ग एसिड आ सल्फ्यूरिक एसिड दिस इज आल्सो नोन एज किंग ऑफ केमिकल्स सल्फ्यूरिक एसिड नु ਅਸੀਂ किंग ऑफ केमिकल भी कहते हैं so hydrochloric acid HCl and nitric acid HNO3 so these comes in the category of strong acid is it clear next we are having weak acids acid that is only partially ionized ठीक है सारा 100% डिसोसिएशन ਦੇ ਅੰਡਰ ਨਹੀਂ ਜਾਊਗਾ ਲਾਈਕ ਅਸੀਂ ਬੋਲਦੇ ਹਾਂ ਕਿ ਜਿੱਦਾਂ ਐਗਜ਼ਾਮਪਲ ਹੈ ਸਾਡੇ ਕੋਲ ਈਥੇਨੋਇਕ ਐਸਿਡ ਦੀ ਐਗਜ਼ਾਮਪਲ ਹੈ ਈਥੇਨੋਇਕ ਐਸਿਡ ਐਸਿਟਿਕ ਐਸਿਡ ਵੀ ਬੋਲ ਦਿੰਦੇ ਆ ਇਹਨੂੰ ਸੋ ਫਾਰਮੂਲਾ ਹੈ CH3COH ਜਿੰਨਾ ਤੁਸੀਂ ਪਾਇਆ ਉਹ 100% डिसोसिएशन ਦੇ ਅੰਡਰ ਨਹੀਂ ਜਾਊਗਾ ਸਾਰੇ ਦਾ ਸਾਰਾ H ਪੋਜ਼ਿਟਿਵ ਪ੍ਰੋਡਿਊਸ ਨਹੀਂ ਕਰੂਗਾ कुछ अमाउंट दे विचों सपोज 50% 70% डिसोसिएट हो गया 30% दे H पॉजिटिव आ जेडे ओ मेन जेडी कंपाउंड आ मेन मॉलिक्यूल दे नाल ही जुड़े रहणगे ओनू ਅਸੀਂ बोलदे हैं कि एक वीक एसिड आ which will not undergo 100% डिसोसिएशन जे 100% डिसोसिएशन दे अंडर नहीं जाऊगा तो pH स्केल दे ऊपर दी जेडी वैल्यू होगी वो घट आऊगी या ज्यादा आऊगी ज्यादा आऊगी राइट क्योंकि pH स्केल ਅਸੀਂ एसिड जिद्दां वैल्यू घटदी आ उधर ਨੂੰ ਸਾਡੇ ਕੋਲ ਜਿਹੜਾ ਐਸਿਡਿਟੀ ਆ ਉਹ ਵੱਧਦੀ ਆ ਸੋ ਲਾਈਕ ਫॉर ਐਗਜ਼ਾਮਪਲ ਜੇ ਅਸੀਂ pH ਸਕੇਲ ਦੀ ਗੱਲ ਕਰੀਏ pH ਸਕੇਲ ਕਿੱਥੋਂ ਤੇ ਕਿੱਥੇ ਤੱਕ ਲਾਈ ਕਰਦਾ 0 ਤੋਂ 40 ਠੀਕ ਹੈ ਇਹ ਸਕੇਲ ਜਿਵੇਂ ਬਣਾ ਰਹੀ ਆ ਸੈਂਟਰ 'ਚ ਮੇਰੇ ਕੋਲੇ 7 ਵੈਲਿਊ ਤੇ 7 ਵੈਲਿਊ ਕੀ ਹੁੰਦੀ ਆ ਨਿਊਟਰਲ ਵੈਲਿਊ ਹੈ ਜਿਹੜੀ 7 ਵੈਲਿਊ ਜਦੋਂ ਅਸੀਂ 7 ਤੋਂ ਘਟਦੇ ਜਾਂਦੇ ਆ 6 5 4 3 2 and 1 ਇਧਰ ਨੂੰ ਕੀ ਹੁੰਦਾ ਆ ਐਸਿਡਿਟੀ ਇਨਕਰੀਜ਼ ਹੁੰਦੀ ਆ ਔਰ ਐਸਿਡਿਕ ਕਰੈਕਟਰ ਹੈ ਜਿਹੜਾ ਇਧਰ ਨੂੰ ਇਨਕਰੀਜ਼ ਹੁੰਦਾ ਠੀਕ ਹੈ ਜਿੰਨੀ pH ਦੀ ਵੈਲਿਊ ਘੱਟ ਆ ਉਨਾ ਹੀ ਐਸਿਡ ਹੈ ਜਿਹੜਾ ਉਹ ਸਟਰੋਂਗ ਐਸਿਡ ਆ मतलब ਉਹਦੇ ਚ ਉਨੇ ਹੀ ਜ਼ਿਆਦਾ H ਪੋਜ਼ਿਟਿਵ ਆਇਨ ਆ ਜਿਹੜੇ ਉਹ ਪ੍ਰੋਡਿਊਸ ਹੁੰਦੇ ਆ ਇਸ ਸਾਈਡ ਜਦੋਂ ਅਸੀਂ ਜਾਂਦੇ ਆ 8 9 10 11 12 13 and 14 ਇਸ ਸਾਈਡ ਨੂੰ ਕੀ ਵੱਧ ਰਿਹਾ ਸਾਡੇ ਕੋਲੇ ਬੇਸਿਕ ਕਰੈਕਟਰ ਇਨਕਰੀਜ਼ ਹੋ ਰਿਹਾ 7 ਜਿਹੜਾ ਹੈ that is the neutral pH स्केल दी वैल्यू मतलब साडे कोल ना एसिड है ना बेस है न्यूट्रल है जिवें ਅਸੀਂ क्वेश्चन कीता न्यूट्रलाइजेशन ਜਦੋਂ एसिड ਤੇ ਬੇਸ ਇਕੱਠੇ ਕਰਦੇ ਤਾਂ ਨਿਊਟਰਲ ਹੋ ਜਾਂਦਾ ਮੀਨਸ ਉਹ ਚ ਨਾ एसिड ਦਾ ਇਫੈਕਟ ਹੈ ਨਾ ਹੀ ਉਹਦੇ ਚ ਬੇਸ ਦਾ ਇਫੈਕਟ ਆ that pH value is 7 when the value decreases from 7 ਜਦੋਂ ਵੈਲਿਊ 7 ਤੋਂ ਘਟਦੀ ਆ ਜਿੰਨੀ ਵੈਲਿਊ ਘਟੀ ਜਾਊਗੀ ਉਨੀ ਉਹਦੀ ਐਸਿਡਿਕ ਸਟਰੈਂਥ ਆ ਜਿਹੜੀ ਉਹ ਵਧੀ ਜਾਊਗੀ ਜਦੋਂ ਵੈਲਿਊ 7 ਤੋਂ ਵੱਧ ਰਹੀ ਆ as the value increases its basic strength also increases ਜਿੰਨੀ ਜ਼ਿਆਦਾ ਵੈਲਿਊ ਆ 0 ਤੋਂ 14 ਤੱਕ ਹੀ ਅਸੀਂ ਕਾਊਂਟ ਕਰਦੇ ਆ pH ਸਕੇਲ ਤੇ ਜਿੰਨੀ ਜ਼ਿਆਦਾ ਵੈਲਿਊ ਆ pH ਸਕੇਲ ਤੇ ਉਹਨਾਂ ਕਿਹੜਾ ਕਰੈਕਟਰ ਜ਼ਿਆਦਾ ਆ ਬੇਸਿਕ ਕਰੈਕਟਰ ਜਿੰਨੀ ਵੈਲਿਊ ਘੱਟ ਹੈ ਉਨਾ ਹੀ ਸਾਡੇ ਕੋਲ ਕੀ ਹੋਊਗਾ ਸਟਰੋਂਗ ਐਸਿਡ ਜਾਂ ਐਸਿਡਿਕ ਕਰੈਕਟਰ ਇਨਕਰੀਜ਼ ਕਰਦਾ is it clear pH scale ਦਾ ਕੁਐਸਚਨ ਵੀ ਕਈ ਵਾਰੀ ਰਿਪੀਟ ਹੋਇਆ ਲਾਈਕ ਤੁਹਾਨੂੰ ਕੁਝ ਵੈਲਿਊਜ਼ ਦਿੱਤੀਆਂ ਜਾਂਦੀਆਂ ਨੇ ਤੁਸੀਂ ਆਇਡੈਂਟੀਫਾਈ ਕਰਨਾ ਕਿ ਇਹਦੇ ਚੋਂ ਕਿਹੜਾ ਸਟਰੋਂਗ ਐਸਿਡ ਹੈ ਹੋ ਸਕਦਾ ਤੁਹਾਨੂੰ ਸਾਰੀਆਂ ਐਸਿਡ ਦੀਆਂ ਵੈਲਿਊਜ਼ ਦਿੱਤੀਆਂ ਜਾਣ pH ਲਿਖਤਾ 6 ਹੈ ਇੱਕ ਦਾ pH 5 ਹੈ ਇੱਕ ਦਾ pH 1 ਆ ਇੱਕ ਦਾ pH 9 ਆ ਆਇਡੈਂਟੀਫਾਈ ਕਰੋ which is a strong acid 1 ਜਿੰਨੀ pH ਸਕੇਲ ਦੀ ਵੈਲਿਊ ਘੱਟ ਆ ਉਨਾ ਹੀ एसिड स्ट्रॉन्ग ठीक है उल्टा चलता है बिकॉज जब एक फार्मूला होता है +1 माइनस लॉग कंसंट्रेशन ऑफ H पॉजिटिव आयंस मतलब नेगेटिवली ये वेरी करता है कि जिन्नी H पॉजिटिव आयन दी कंसंट्रेशन ज्यादा होगी उन्नी pH दी वैल्यू है जिहड़ी वो
ਘੱਟ ਹੋਊਗੀ। ਇਹ ਫਾਰਮੂਲਾ ਤੁਹਾਨੂੰ ਹਜੇ ਨਹੀਂ ਆਇਆ, +1 ਚ ਆਊਗਾ। ਇਹਦੇ ਨਾਲ ਰਿਲੇਟਡ ਉਦੋਂ ਅਸੀਂ ਨਿਊਮੈਰੀਕਲ ਵੀ ਕਰਦੇ ਹਾਂ, ਬਟ ਰਾਈਟ ਨੂੰ ਜਸਟ ਕਿ ਕਿਉਂ ਉਲਟਾ ਚੱਲਦਾ, ਬਿਕੋਜ਼ ਦਾ ਫਾਰਮੂਲਾ ਹੈ ਕਿ ਨੈਗੇਟਿਵ ਚ ਹੈ, ਜੇ ਉਹ ਵੈਲਿਊ ਘੱਟ ਆ ਤੇ pH ਦੀ ਵੈਲਿਊ ਜ਼ਿਆਦਾ ਆ, ਜੇ H ਪੋਜ਼ਿਟਿਵ ਦੀ ਵੈਲਿਊ ਜ਼ਿਆਦਾ ਤਾਂ pH ਦੀ ਵੈਲਿਊ ਘੱਟ ਆ, ਇਨਵਰਸਲੀ ਪ੍ਰੋਪੋਰਸ਼ਨਲ ਟੂ ਈਚ ਅਦਰ। ਠੀਕ ਹੈ ਜੀ। ਸੋ ਨਾਓ ਨੈਕਸਟ ਸੈਕਿੰਡ ਟੌਪਿਕ ਹੈ ਸਾਡਾ ਬੇਸ। ਹੁਣ ਬੇਸ is hydroxide of a metal. वैसे ऑक्साइड भी होते हैं, ऑक्साइड और हाइड्रोक्साइड ऑफ अ मेटल। हाइड्रोक्साइड means having OH group. This is called हाइड्रोक्साइड group. ठीक है, किसी भी मेटल के नाल जब OH group लगे, लाइक दिस NaOH, KOH, कैल्शियम हाइड्रोक्साइड, सोडियम हाइड्रोक्साइड, पोटेशियम हाइड्रोक्साइड, कैल्शियम हाइड्रोक्साइड, ਜਦੋਂ ਕਿਸੇ ਮੈਟਲ ਦੇ ਨਾਲ OH ਗਰੁੱਪ ਆ ਜਾਂਦਾ ਤਾਂ ਉਹਨੂੰ ਅਸੀਂ ਬੋਲਦੇ ਹਾਂ ਕਿ ਦਿਸ ਇਜ਼ ਬੇਸ। ਜਦੋਂ ਵੀ ਅਸੀਂ ਇਹਨੂੰ ਡਿਸੋਲਵ ਕਰਾਂਗੇ ਇਨ ਵਾਟਰ, ਜਦੋਂ ਅਸੀਂ ਐਸਿਡ ਨੂੰ ਡਿਸੋਲਵ ਕਰਦੇ ਸੀ ਤੇ ਕੀ ਬਣਦਾ ਸੀਗਾ, H ਪੋਜ਼ਿਟਿਵ ਆਇਨ। ਹੁਣ ਜਦੋਂ ਅਸੀਂ ਬੇਸ ਨੂੰ ਵਾਟਰ ਚ ਡਿਸੋਲਵ ਕਰਾਂਗੇ ਤਾਂ ਫਿਰ ਕੀ ਬਣੂਗਾ, OH ਨੈਗੇਟਿਵ ਆਇਨ will be produced in the water. ਜਿਹੜੇ OH ਨੈਗੇਟਿਵ ਆਇਨ ਨੇ ਉਹ ਪ੍ਰੋਡਿਊਸ ਹੋਣਗੇ when we dissolve a base into water। ਜਦੋਂ ਵੀ ਬੇਸ ਨੂੰ ਤੁਸੀਂ ਪਾਣੀ ਚ ਡਿਸੋਲਵ ਕਰਦੇ ਹੋ ਤਾਂ OH ਨੈਗੇਟਿਵ ਆਇਨ ਪ੍ਰੋਡਿਊਸ ਹੁੰਦੇ ਆ। then ਇਹ ਨੈਕਸਟ ਲਾਈਨ ਜਿਹੜੀ ਉਹ ਨਿਊਟਰਲਾਈਜੇਸ਼ਨ ਦੀ ਅਸੀਂ ਪਿੱਛੇ ਕਰਕੇ ਆਏ ਆ ਕਿ ਜਦੋਂ ਅਸੀਂ ਐਸਿਡ ਤੇ ਬੇਸ ਨੂੰ ਮਿਕਸ ਕਰਦੇ ਆ ਤਾਂ H ਪੋਜ਼ਿਟਿਵ ਤੇ OH ਨੈਗੇਟਿਵ ਇਕੱਠੇ ਹੋ ਜਾਂਦੇ ਆ ਤੇ salt ਬਣ ਜਾਂਦਾ। तो this process is called neutralization। neutral हो चुका। then ਉਸ ਤੋਂ ਬਾਅਦ base ਦੇ ਵਿੱਚ ਇੱਕ special type ਆ ਜਾਂਦੀ ਹੈ that base which is soluble in water। ਜਿਹੜੇ base ਪਾਣੀ ਚ ਪਾਏ ਤੇ dissolve ਹੋ ਜਾਂਦੇ ਆ, ਘੁਲ ਜਾਂਦੇ ਆ, ਉਹਨਾਂ bases ਨੂੰ ਅਸੀਂ ਬੋਲਦੇ ਆ alkali। ਇਹ ਅਲਕਲੀ ਵਾਲਾ ਕੁਐਸਚਨ ਵੀ MCQ ਟਾਈਪ ਚ ਮਤਲਬ ਇੰਪੋਰਟੈਂਟ ਹੈ, ਪੁੱਛ ਲਿਆ ਜਾਂਦਾ ਹੈ ਕਿ ਅਲਕਲੀ ਕੀ ਹੁੰਦੇ ਆ। So the bases which are soluble in water, ਜਿਹੜੇ ਬੇਸ ਪਾਣੀ ਚ ਪਾਏ ਤੇ ਪਾਣੀ ਚ ਘੁਲ ਜਾਂਦੇ ਆ, soluble ਹੋਣਾ ਮਤਲਬ ਘੁਲ ਜਾਣਾ, ਉਹਨਾਂ ਬੇਸਿਸ ਨੂੰ ਅਸੀਂ ਬੋਲਦੇ ਨੇ ਆ alkali। all the alkalis are bases but all bases are not alkali। ਸਾਰੀਆਂ ਜਿਹੜੀਆਂ ਅਲਕਲੀਜ਼ ਨੇ ਉਹ ਬੇਸ ਦੀ ਹੀ ਟਾਈਪ ਆ, ਕਿਉਂਕਿ ਅਲਕਲੀ ਨੇ ਵੀ OH ਹੀ ਦੇਣਾ ਹੁੰਦਾ ਹੈ, ਬੇਸ ਨੇ ਵੀ OH ਹੀ ਦੇਣਾ ਹੁੰਦਾ। ਪਰ ਜਿਹੜੀਆਂ ਸਾਰੀਆਂ ਅਲਕਲੀਜ਼ ਨੇ ਠੀਕ ਹੈ ਉਹ ਬੇਸ ਹੋ ਸਕਦੀਆਂ ਨੇ, ਬਟ ਸਾਰੇ ਬੇਸ ਆ ਜਿਹੜੇ ਉਹ ਅਲਕਲੀ ਨਹੀਂ ਹੋ ਸਕਦੇ। ਇਹ ਜ਼ਰੂਰੀ ਨਹੀਂ ਕਿ ਹਰ ਕੋਈ ਬੇਸ ਆ ਜਿਹੜਾ ਉਹ ਪਾਣੀ ਚ ਘੁਲ ਜੂਗਾ, ਦਿਸ ਇਜ਼ ਨਾਟ ਕੰਪਲਸਰੀ, ਬਟ ਜਿਹੜੇ ਪਾਣੀ ਚ ਘੁਲ ਜਾਂਦੇ ਆ ਉਹਨਾਂ ਨੂੰ ਅਸੀਂ ਬੋਲ ਦਿੰਦੇ ਆ ਅਲਕਲੀਜ਼। ਠੀਕ ਹੈ, ਤੇ ਥੋੜੇ ਜਿਹੇ ਐਗਜ਼ਾਮਪਲਸ ਲਿਖੀਆਂ ਹੋਈਆਂ ਨੇ like ਜਿਵੇਂ alkalis NaOH, KOH, calcium hydroxide, these all are alkali। these are water soluble bases। ਜਿਹੜੇ ਬੇਸ ਪਾਣੀ ਚ ਘੁਲ ਜਾਂਦੇ ਆ ਉਹਨਾਂ ਨੂੰ ਅਸੀਂ ਬੋਲ ਦਿੰਦੇ ਆ alkali। ਐਂਡ ਜਿਹੜੇ ਬੇਸ ਪਾਣੀ ਚ ਨਹੀਂ ਘੁਲਦੇ, OH ਤਾਂ ਹੈ ਇਹਨਾਂ ਦੇ ਕੋਲੇ, OH ਤੇ ਪ੍ਰੋਡਿਊਸ ਕਰਨਗੇ ਪਰ ਇਹ ਪਾਣੀ ਚ ਡਿਸੋਲਵ ਨਹੀਂ ਹੁੰਦੇ, ਉਹਨਾਂ ਨੂੰ ਅਸੀਂ ਬੋਲ ਦਿੰਦੇ ਆ ਬੇਸ। so this is the difference between base and alkali। next slide please। so now chemical properties or simple properties of the alkalis। alkalis taste bitter and have a soapy feel। like bitter taste ਹੁੰਦਾ, ਕੌੜਾ ਹੁੰਦਾ alkali ਦਾ ਜਿਹੜਾ taste ਹੋਊਗਾ, soapy feel ਜਿਵੇਂ soap ਤੁਸੀਂ texture ਦੇਖਦੇ ਹੋ soap ਦਾ, hand ਤੁਹਾਡਾ ਮਤਲਬ ਤਿਲਕਦਾ ਹੈ ਉਤੋਂ। ਸੋ ਜਿਹੜੀ alkalis ਹੁੰਦੀਆਂ ਨੇ ਇਹਨਾਂ ਦਾ ਜਿਹੜਾ feel ਉਦਾਂ ਦਾ ਹੀ ਹੈ, ਤੁਸੀਂ alkalis ਨੂੰ hand ਚ ਲਾਓਗੇ ਤਾਂ soapy kind of feel ਤੁਹਾਨੂੰ ਇਹ ਦਿੰਦੇ ਆ। next alkalis turn red litmus paper into blue। ਐਸਿਡ ਕੀ ਕਰਦੇ ਸੀ, blue litmus paper ਨੂੰ red ਕਰਦੇ ਸੀ। ਜਿਹੜੀਆਂ alkalis ਨੇ that will turn red litmus paper into blue, or red litmus paper ਨੂੰ blue ਚ change ਕਰ ਦਿੰਦੇ ਆ। ਠੀਕ ਹੈ, then here we are having neutralization reaction examples ਲਿਖੀਆਂ ਹੋਈਆਂ ਨੇ ਕਿ when acid and base and acid reacts then it will produce salt and water। so these are some other examples of reaction between acid and base।
So when acid and base react, these will produce salt and water. Next step, some common examples of the salts produced. Say again from the MCQ point of view, a salt is formed when an acid is neutralized by base and vice versa. कि salt कदों बनते हैं ਜਦੋਂ एक acid है ਜਿਹੜਾ ਉਹ base ਦੇ ਨਾਲ reaction करदा तो salt form ਹੁੰਦਾ. ਹੁਣ ਇੱਥੇ हमने कुछ examples लिए हैं जैसे sodium hydroxide. What is the formula of sodium hydroxide? NaOH. Hydroxide sodium. This will react with hydrochloric acid HCl and will produce sodium chloride NaCl. Base से acid ਜਦੋਂ react ਕਰਦੇ ਆ ਤਾਂ ਇਹ ਵਾਲਾ salt ਬਣਦਾ. Now next we are having potassium hydroxide. Potassium means KOH, hydrochloric acid HCl. Now what will it form? Potassium chloride. What is the formula of potassium chloride? What? KCl. Next we are having sodium hydroxide. Again NaOH and sulfuric acid H2SO4. Base plus acid react to form sodium sulfate. Not NaSO, it will be Na2SO4. तो रिएक्शन लिखनी है तो बैलेंस करनी है. ठीक है, ਇੱਥੇ ਮੈਂ ਫਾਰਮੂਲਾ ਲਿਖਿਆ ਹੈ, ਤੁਸੀਂ ਜਦੋਂ ਵੀ ਰਿਐਕਸ਼ਨ ਲਿਖਣੀ ਹੈ ਤਾਂ ਤੁਸੀਂ ਬੈਲੈਂਸ ਕਰਕੇ ਲਿਖਣਾ. क्योंकि हाइड्रोजन गैस सॉरी वाटर ਜਦੋਂ ਵੀ ਐਸਿਡ ਤੇ ਬੇਸ ਮਿਲਦੇ ਆ ਤਾਂ ਵਾਟਰ ਪ੍ਰੋਡਿਊਸ ਹੋ ਰਿਹਾ ਤਾਂ ਵਾਟਰ ਦੇ ਵਿੱਚ H2O ਬਣ ਰਹੀ ਆ ਤੇ ਫਿਰ SO4 ਕੱਲਾ ਰਹਿ ਗਿਆ result in the formation of Na2SO4. Next again potassium hydroxide KOH, sulfuric acid H2SO4. This will form potassium sulfate. हाँ जी, ये फॉर्मूला होगा. चलो करके देखो कि फॉर्मूला आ रहा है रिएक्शन बना के. पोटेशियम सल्फेट. दिस विल फॉर्म एनीवन? हाँ जी, हाँ जी. This will form K2SO4. Next one मैं फिर ਤੁਹਾਡੇ ਲਈ ਛੱਡ ਰਹੀ ਹਾਂ ਹੁਣ calcium hydroxide and nitric acid. This will form calcium nitrate. Next class में पूछूंगी, ਤੁਸੀਂ बोलोगे कि ਔਖੇ वाला ਸਾਡੇ ਲਈ ਛੱਡਤਾ है ना. ਉਹ QH chapter तक QH chapter पर ਜਦੋਂ calcium hydroxide ਦੀ ਵਾਰੀ ਆਈ ਤਾਂ ਕਹਿੰਦਾ ਛੱਡ ਦੋ, ਤੁਸੀਂ ਆਪੇ ਕਰੋਗੇ ਕਿਉਂਕਿ ਮੈਂ ਤੁਹਾਨੂੰ calcium hydroxide ਦਾ ਫਾਰਮੂਲਾ ਆਲਰੇਡੀ ਦੱਸ ਚੁੱਕੀ ਹਾਂ ਪਿੱਛੇ. ਕੀ ਫਾਰਮੂਲਾ ਆ? Then this will react with nitric acid. Yes. Then what will it form? Try. जो भी बनूंगा कुछ नहीं आता तो नेक्स्ट क्लास में बस ये ध्यान रखना कि एक चीज ट्वाइस होगी. ठीक है, एक चीज ट्वाइस होगी. क्यों होगी? बिकॉज दिस इज कैल्शियम OH2 एंड दिस इज HNO3. ये थोड़ा नेगेटिव आई ना. ठीक है जी, इधर ए नेगेटिव आई ना, सब ध्यान नाल करना कितना आंसर है की बनूगा. ठीक है, नाउ नेक्स्ट. सो with this is the basic topic of acid base and salt. थोड़ी जनरल ਅਸੀਂ ਇਹਦੇ ਬਾਰੇ knowledge gain ਕਰ ਲਈਏ ਕਿ acid ਕੀ ਹੁੰਦੇ ਆ, base ਕੀ ਹੁੰਦਾ ਤੇ salt ਕੀ ਹੁੰਦੇ ਆ. ਹੁਣ acid ਜਿਹੜੇ H positive ਦਿੰਦੇ ਆ, base ਜਿਹੜੇ OH negative ਦਿੰਦੇ ਆ ਤੇ ਜਦੋਂ acid ਤੇ base ਆਪਸ ਚ ਮਿਲਦੇ ਆ that reaction is called neutralization and the form thing is salt plus water. ਇਸ ਤੋਂ ਇਲਾਵਾ ਬੱਚੇ ਤੁਹਾਡੇ ਇਸ ਵਾਲੇ ਚੈਪਟਰ ਦੇ ਵਿੱਚ ਕੁਝ ਸਪੈਸ਼ਲ ਕੰਪਾਊਂਡ ਵੀ ਡਿਸਕਸ ਕੀਤੇ ਗਏ ਸੀ ਤੁਹਾਡੀ ਬੁੱਕ ਦੇ ਉੱਪਰ, ਜਿਹਦੇ ਵਿੱਚ ਬਲੀਚਿੰਗ ਪਾਊਡਰ ਆਉਂਦਾ ਆ, ਵਾਸ਼ਿੰਗ ਸੋਡਾ ਆਉਂਦਾ ਆ, ਬੇਕਿੰਗ ਪਾਊਡਰ ਆਉਂਦਾ ਆ. ਠੀਕ ਹੈ, ਉਹ ਉਹਨਾਂ ਦੇ MCQ ਵੀ ਉਹਨਾਂ ਦੇ ਫਾਰਮੂਲਾਸ ਦੇ ਨਾਲ ਰਿਲੇਟਡ ਆ. ਸੋ ਮੈਂ ਐਸ ਸੱਚ ਕਿ ਹੁਣ ਇਹ ਤੁਹਾਨੂੰ ਇਹ ਦੱਸਾਂ ਕਿ ਵਾਸ਼ਿੰਗ ਪਾਊਡਰ ਹੈ, ਬੇਕਿੰਗ ਪਾਊਡਰ ਆ, ਮੈਂ ਉਹ MCQ ਦੇ ਵਿੱਚ ਹੀ ਇਨਕਲੂਡ ਕਰ ਲਿਆ ਤੇ MCQ ਦੇ ਨਾਲ ਹੀ ਤੁਹਾਨੂੰ ਮੈਂ ਕੁਐਸਚਨ ਵੀ ਕਰਵਾ ਦੂੰਗੀ ਤੇ ਨਾਲ ਦੇ ਨਾਲ ਉਹਨਾਂ ਦੇ ਫਾਰਮੂਲਾਸ ਵੀ ਦੱਸ ਦੂੰਗੀ. ਠੀਕ ਹੈ ਜੀ. ਸੋ ਨਾਓ ਵੈਰੀ ਫਰਸਟ ਕੁਐਸਚਨ of this chapter, the very first MCQ. What is the range of pH scale?
so everyone knows ਅਸੀਂ ਹੁਣੇ ਡਿਸਕਸ ਕਰਕੇ ਆਏ ਕਿ ਜਿਹੜਾ pH ਸਕੇਲ ਆ ਇਹ ਜਿਹੜਾ ਵਿੱਚ ਸਿੰਬਲ ਹੈ pH so this ਇਹਦਾ ਮੀਨਿੰਗ ਕੀ ਹੈ ਕਿ ਇਹ ਤੋਂ ਸਾਨੂੰ ਪਤਾ ਲੱਗਦਾ ਹੈ ਕਿ H ਪੋਜ਼ਿਟਿਵ ਆਇਨ ਦੀ ਕਨਸੈਂਟ੍ਰੇਸ਼ਨ ਕਿੰਨੀ ਆ ਠੀਕ ਹੈ pH ਦਾ ਮਤਲਬ ਐਕਚੁਅਲ ਦੇ ਵਿੱਚ ਜਿਹੜਾ ਸਕੇਲ ਹੈ ਸਾਨੂੰ ਐਸਿਡ ਤੇ ਬੇਸ ਦੋਨਾਂ ਬਾਰੇ ਦੱਸਦਾ ਕਿ ਜੇ 7 ਤੋਂ ਘੱਟ ਵੈਲਿਊ ਆ ਤਾਂ ਐਸਿਡ ਆ ਜੇ 7 ਤੋਂ ਜ਼ਿਆਦਾ ਵੈਲਿਊ ਆ ਤਾਂ ਬੇਸ ਆ ਇਹ ਸਿੰਬਲ ਹੈ ਜਿਹੜੇ ਸਿੰਬਲ ਸਾਨੂੰ ਇਹ ਦੱਸਦਾ ਕਿ ਜੋ ਵੀ ਤੁਸੀਂ ਸਾਲਟ ਨੂੰ ਵਾਟਰ ਚ ਘੋਲ ਰਹੇ ਹੋ ਮਤਲਬ ਜੋ ਵੀ ਤੁਸੀਂ ਸਬਸਟੈਂਸ ਨੂੰ ਵਾਟਰ ਚ ਘੋਲ ਰਹੇ ਹੋ ਉਹਨੇ ਕਿੰਨੇ ਹਾਈਡਰੋਜਨ ਆਇਨ ਪ੍ਰੋਡਿਊਸ ਕੀਤੇ ਠੀਕ ਹੈ ਜੇ ਉਹ ਹਾਈਡਰੋਜਨ ਆਇਨ ਜ਼ਿਆਦਾ ਪ੍ਰੋਡਿਊਸ ਕਰੂਗਾ ਤਾਂ pH ਦੀ ਵੈਲਿਊ ਘੱਟ ਹੋਊਗੀ ਜੇ ਉਹ ਹਾਈਡਰੋਜਨ ਆਇਨ ਘੱਟ ਪ੍ਰੋਡਿਊਸ ਕਰੂਗਾ ਤਾਂ pH ਦੀ ਵੈਲਿਊ ਹੈ ਜਿਹੜੀ ਉਹ ਜ਼ਿਆਦਾ ਹੋਊਗੀ so now the range of pH scale is 0 to 40 7 is the neutral value less 7 is acidic value more than 7 is the basic value now what is the pH of our 7.3 वैसे 7.3 to 7.4 तक ਹੁੰਦਾ है ठीक है to be more precise 7.35 to 7.45 ਹੁੰਦਾ ठीक है लेकिन ਸਾਡੇ ਕੋਲੇ ਆਪਸ਼ਨ ਇਸ ਰੇਂਜ ਦੇ ਵਿੱਚ ਸਾਡੇ ਕੋਲੇ ਇਹੀ ਆਪਸ਼ਨ ਹੈ 7.3 ਕਈ ਜ਼ਰੂਰੀ ਕਿ ਪੇਪਰ ਚ ਇਦਾਂ ਬਣੀ ਬਣਾਈ ਆਪਸ਼ਨ ਆਵੇ ਇਹ ਵੀ ਹੋ ਸਕਦਾ ਕਿ ਇਹਨਾਂ ਦੇ ਵਿੱਚੋਂ ਕੁਝ ਵੀ 7.3 53 738 ਠੀਕ ਹੈ ਜਾਂ 7.4 ਇਸ ਟੋਟਲ ਰੇਂਜ ਚੋਂ ਕੋਈ ਵੀ ਆਪਸ਼ਨ ਤੁਹਾਨੂੰ ਆ ਸਕਦੀ ਹੈ ਜਿਹੜੀ ਕਿ ਕਰੈਕਟ ਹੋਊਗੀ ਐਗਜ਼ੈਕਟ ਜਿਹੜੀ ਰੇਂਜ ਹੈ that is 7.35 to 7.45 is it clear next है water soluble bases are known as alkenes ठीक है आए हुए ने क्वेश्चन पिछले पेपर्स ਦੇ ਵਿੱਚ ਹੈ ਬਹੁਤ ਸਿੰਪਲ ਹੈ ਕਿਉਂਕਿ ਅਸੀਂ ਹੁਣੇ ਇਹੀ ਟੌਪਿਕ ਕੀਤਾ ਹੈ ਉਹਦੇ ਤੇ ਸਾਡੇ ਕੁਐਸਚਨ ਆ ਗਏ ਨੇ ਬਟ these question has been asked in your entrance exam already in the previous years ठीक है so the water soluble bases are known as alkenes next now use the आगे ने question again this question has been repeated many times which acid is present in tomato tartaric acid lactic acid citric acid or ethanoic acid citric acid ठीक है जी citric acid थोड़ा खट्टा ਹੁੰਦਾ है ठीक है टोमेटो ਦਾ ਟੇਸਟ ਵੀ ਉਦਾਂ ਦਾ ਹੀ ਹੁੰਦਾ ਹੈ ਤਾਂ citric acid is present in tomato then ਜੇ tartaric acid ਦੀ ਗੱਲ ਕਰੀ ਤਾਂ tartaric acid mainly banana ਚ ਹੁੰਦਾ ਹੈ banana ਕਿਉਂਕਿ ਚਾਰ ਆਪਸ਼ਨਸ ਨੇ ਸਾਨੂੰ ਚਾਰਾਂ ਦਾ ਪਤਾ ਹੋਣਾ ਚਾਹੀਦਾ ਵੀ ਕਿਹੜਾ ਐਸਿਡ ਕਾਮਨਲੀ ਕਿਹਦੇ ਚ ਹੁੰਦਾ ਸਿਰਫ ਬਨਾਨਾ ਚ ਨਹੀਂ ਹੁੰਦਾ ਮਤਲਬ ਜਿਹੜੇ ਕਾਮਨ ਕੁਐਸਚਨਸ ਪੁੱਛਿਆ ਜਾਂਦਾ ਹੈ ਮੈਂ ਉਹ ਤੁਹਾਨੂੰ ਇੱਥੇ ਕੋਟ ਕਰ ਰਹੀ ਹਾਂ this is present in banana then lactic acid milk products ਤੇ curd ਵੀ ਹੋ ਸਕਦਾ ਚੀਜ਼ ਵੀ ਹੋ ਸਕਦਾ ਜਿਹੜੇ ਸਾਡੇ ਕੋਲੇ ਮਿਲਕ ਪ੍ਰੋਡਕਟਸ ਹੁੰਦੇ ਨੇ ਉਹਨਾਂ ਦੇ ਵਿੱਚ ਸਾਡੇ ਕੋਲੇ lactic acid ਹੁੰਦਾ curd cheese any then citric acid tomato lemon specific acid ਉਹ ਵੀ ਹੁੰਦਾ ਹੈ ਨਾਲ ਬਟ ਨਾਲ ਅਸੀਂ ਜੋ ਵੀ ਤੁਹਾਡੇ orange ਹੈ pineapple ਹੈ ਉਹਨਾਂ ਚ citric acid ਹੈ then we are having ethanoic acid present ਹੁੰਦਾ ਹੈ vinegar the very common thing which has been being used in the kitchen ਇਹਨੂੰ ਅਸੀਂ CH3COH ਦਾ ਸਿੰਬਲ ਹੈ ਇਹਨੂੰ ਅਸੀਂ acetic acid ਵੀ ਬੋਲਦੇ ਹਾਂ ਤਾਂ ਕਿਤੇ ਨਾ ਕਿਤੇ ਇਥੇਨੋਇਕ ਐਸਿਡ ਦੀ ਜਗ੍ਹਾ ਤੇ ਐਸਿਟਿਕ ਐਸਿਡ ਜਿਹੜਾ ਹੈ ਵਰਡ ਉਹ ਵੀ ਯੂਜ਼ ਕੀਤਾ ਹੋ ਸਕਦਾ ਤਾਂ ਉਹ ਚ ਕਨਫਿਊਜ਼ ਨਹੀਂ ਹੋਣਾ ਬਿਕੋਜ਼ ਵਿੱਚ ਇੱਕ ਕੁਐਸਚਨ ਹੈ ਸੀ ਜਿਹਦੇ ਵਿੱਚ ਐਸਿਟਿਕ ਐਸਿਡ ਯੂਜ਼ ਹੋਇਆ ਸੀ ਫॉर ਇਥੇਨੋਇਕ ਐਸਿਡ ਸੋ ਦਿਸ ਇਜ਼ ਪ੍ਰੈਜ਼ੈਂਟ ਇਨ ਵਿਨੇਗਰ ਪਿਕਲਸ ਅਚਾਰ ਜਿਹੜੇ ਬਣਾਉਂਦੇ ਉਹਨਾਂ ਦੇ ਵਿੱਚ ਅਸੀਂ ਵਿਨੇਗਰ ਸਿਰਕਾ ਪਾਉਂਦੇ ਆ ਤਾਂ the acid which is present in vinegar is ethanoic acid or acetic acid ठीक है जी एसिटिक एसिड भी बोल देते हैं इथेनोइक एसिड भी बोल देते हैं simple one is so acid present in tomato here now is citric acid next step which of the following is a strong acid options given hai HCl having pH 1 lemon juice having pH 2.2 ethanoic acid having pH 5 and milk pH 6
तो जिन्नी pH की वैल्यू घट आ उन्ना ही एसिड है जेड़ा वो स्ट्रॉन्ग आ। So now here the strong acid is HCl with pH is equal to 1. ठीक है। Next we are having pH is less than 7. A simple assumption है, ठीक है? pH is less than 7 means 7 ज़्यादा है, pH घट है. This indicate that the solution is acidic. जे pH 7 तो घट है, तो solution की होगा acidic होगा. तो जे pH 7 ਦੇ equal ਆ, ਤਾਂ solution ਕੀ ਹੋਊਗਾ neutral. ਤੇ ਜੇ pH 7 ਤੋਂ ਜ਼ਿਆਦਾ ਹੈ, ਤਾਂ solution ਕੀ ਹੋਊਗਾ basic. Lactic acid is present in curd, milk और milk products ਦੇ ਵਿੱਚ ਜਿਹੜਾ acid ਹੁੰਦਾ ਹੈ ਉਹ lactic ਹੁੰਦਾ ਹੈ, ਠੀਕ ਹੈ. orange citric acid ਹੁੰਦਾ ਹੈ, banana ਇਹ ਦੱਸ ਕੇ tartaric acid ਹੈ, curd ਦੇ ਵਿੱਚ lactic acid ਹੈ, then vinegar ਸਾਡੇ ਕੋਲੇ ethanoic acid और acetic acid दोनों चों कोई भी हो सकता है, ठीक है. Now next is vinegar is the solution of 30 to 40% acetic acid in alcohol, 5 to 8% acetic acid in alcohol, 5 to 8% acetic acid in water, 15 to 20% acetic acid in water, 5 to 8% in water. 5 to 8 ਤਾਂ ਸਾਰਿਆਂ ਨੇ ਰੱਟਿਆ ਹੋਇਆ ਪਤਾ ਹੈ, ਕੁਐਸਚਨ ਹੈ ਉਹ ਐਸੇ ਚ ਬਣਿਆ ਹੋਇਆ ਤੁਹਾਡੀ ਬੁੱਕ ਤੇ ਟੌਪਿਕ. ਵਿਨੇਗਰ ਇਜ਼ 5 to 8% ਸੋਲੂਸ਼ਨ ਆਫ इथेनोइक एसिड या एसिटिक एसिड बनना कादे च सॉल्यूशन. हाँ जी 5 to 8% दैट इज एवरीवन नो अबाउट दैट, बट साडे कोल 5 to 8% जे भी दो ऑप्शंस हो गए हुन चक्कर पै गए इथे. तो इट विल बी इन वाटर. तुसी पिकल च पाना है, ओनू अचार च पाना है, सिरका वैसे यूज करदे हो तो पानी च घोल के ही बनया होगा, अल्कोहल च नहीं बनया होगा, ठीक है. So this will be 5 to 8% acetic acid in water. Next है, what is the common name of bleaching CaOCl2? The common name of CaOCl2 is bleaching powder. And now what is the formula of gypsum? CaSO4 2H2. Now what is this 2H2? एक ही है. हाँ वो तो वाटर तो मैंने भी पता, इन्हें कहते की है जेड़ा इतना करके फॉर्मूले च नाल वाटर लिखा जाता. व्हाट वी कॉल इट? द वाटर ऑफ व्हाट? द वाटर ऑफ क्रिस्टलाइजेशन. सुनिए टर्म वाटर ऑफ क्रिस्टलाइजेशन, क्योंकि कई बार क्वेश्चन इदा भी आ सकते कि हाउ मेनी मोल्स ऑफ वाटर ऑफ क्रिस्टलाइजेशन इज प्रेजेंट इन जिप्सम, कि जिप्सम च कितने मोल ऑफ वाटर ऑफ क्रिस्टलाइजेशन प्रेजेंट है. तो हाउ मेनी मोल्स ऑफ क्रिस्टलाइजेशन ऑफ वाटर ऑफ क्रिस्टलाइजेशन इज देयर इन जिप्सम इज 2. नाउ व्हाट इज द फॉर्मूला ऑफ कास्टिक सोडा? yes this is NaOH, caustic soda. And what is the formula of washing powder? NaH. नाम की है Na तो होगे, मैं बात लिखी पर नाम की है Na तो होगे, मैंने समझ भी नहीं आ रहा क्या बोल रहे हो. केमिकल नेम की है वॉशिंग सोडा. सोडियम कार्बोनेट Na2CO3. And how many molecules for water of crystallization? 10 molecules of water of crystallization. The common name of CaOCl2 is bleaching powder. उसके अलावा साढ़े कोल 3 ऑप्शंस सीगियां. तीनों ऑप्शंस दे फार्मूलास नोट कर लो, बिकॉज़ जे मैं ਤੁਹਾਨੂੰ कॉमन नेम ऑफ CaOCl2 पूछ रही है ਤਾਂ ਉਹ ਤੁਹਾਨੂੰ ਜ਼ਰੂਰੀ ਨਹੀਂ ਕਿ CaOCl2 ही पूछो. एक बारी पेपर च CaOCl2 पूछ लिया गया, अगली बारी जरूरी नहीं कि यही पूछा जाए, अगली बारी कैल्शियम सल्फेट CaSO4 2H2 पूछ सकते हैं,
NaOH ਪੁੱਛ ਸਕਦੇ ਆ, Na2CO3 10H2 ਪੁੱਛ ਸਕਦੇ ਆ। ਤੇ ਇੱਕ ਹੋਰ ਹੈ ਤੁਹਾਡੀ ਬੁੱਕ ਦੇ ਵਿੱਚ, that is baking powder, baking soda। ਹਾਂਜੀ ਉਹ ਵੀ ਹੈ। ਬੇਕਿੰਗ ਸੋਡਾ ਕੀ ਹੈ ਹੁਣ? दिस इज सोडियम बाइकार्बोनेट, ठीक है। और उसी हाइड्रोजन कार्बोनेट भी बोले NaHCO and one more, that is POP, plaster of Paris। Now what is the formula of POP? PaSO4 half molecule of water of crystallization, half H2O। देना जो किसी बारे में पूछिया जा सकता है, ठीक है। जैसे इतने ब्लीचिंग पाउडर की तो जरूरी नहीं कि उन्होंने भी ब्लीचिंग पाउडर ही पसंद होवे कि वो ब्लीचिंग पाउडर का ही फार्मूला पूछन बार-बार, है ना। जब पिछले पेपर च ब्लीचिंग पाउडर पूछ लिया तो हुन भी यही पूछना है। नो, जिन्ने भी ਤੁਹਾਡੇ ਕੋਲੇ मतलब यूज करने वाले कंपाउंड्स ਦਿੱਤੇ ਹੋਏ ਨੇ, इंपॉर्टेंट कंपाउंड्स ने, ਇਹਨਾਂ जो किसी का भी फार्मूला, किसी का भी कॉमन नेम पूछा जा सकता है। नेक्स्ट, now I'm again question next bit related to that। So Na2CO3 10H2 is known as washing soda, washing powder, निर्मा, ठीक है। So Na2CO3 10H2 is baking soda, bleaching powder, washing soda, caustic soda। तो ਅਸੀਂ ਚਾਰਾਂ ਦਾ ਹੀ ਕਰ ਲਿਆ। ਬੇਕਿੰਗ ਸੋਡਾ ਦਾ ਫਾਰਮੂਲਾ ਵੀ ਅਸੀਂ ਕਰ ਚੁੱਕੇ ਹਾਂ, ਵਾਸ਼ਿੰਗ ਸੋਡਾ ਦਾ ਵੀ ਕਰ ਚੁੱਕੇ ਹਾਂ, ਬਲੀਚਿੰਗ ਪਾਊਡਰ ਦਾ ਵੀ ਕਰ चुके हैं, कास्टिक सोडा का भी कर चुके हैं। देयर इज अ राइट ऑप्शन हियर इज वॉशिंग सोडा। ओके जी, नेक्स्ट है व्हाट इज द केमिकल फॉर्मूला ऑफ पीओपी? कैल्शियम सल्फेट हाफ H2O, ठीक है, हाफ मॉलिक्यूल ऑफ वाटर ऑफ क्रिस्टलाइजेशन। POP means plaster of Paris, not the pop sound which came when a matchstick come close to a test tube having which gas? Hydrogen gas, ठीक है। तो एक pop sound नहीं है, this is plaster of Paris, ठीक है। POP जिन्हों से plaster of Paris से वैसे यूज नहीं करते, POP वर्ड यूज करते हैं। तो chemical formula of POP is calcium sulfate, half molecule of water। Next we are again calcium hydroxide react with Cl2 to give the very common and very important reaction to कि ਜਦੋਂ ਵੀ calcium hydroxide ਜਿਹਨੂੰ ਅਸੀਂ lime ਵੀ ਬੋਲ ਦਿੰਦੇ ਹਾਂ, ਕਿ ਜਦੋਂ lime chlorine ਦੇ ਨਾਲ react ਕਰਦਾ ਤੇ ਕੀ ਬਣਦਾ? This will form bleaching powder। So bleaching powder ਦਾ formula ਅਸੀਂ ਰਿਵਾਈਜ਼ ਕਰਕੇ, this is CaO3। ठीक है जी, कुछ बचिया होवे ਇਹਦੇ ਚ, कुछ बचिया है, रिएक्शन इनकम्प्लीट है। H2O ਜਦੋਂ ਅਸੀਂ ਅਗਲਾ ਚੈਪਟਰ ਕਰਨਾ ਤਾਂ ਆਪਾਂ ਪਿਛਲੇ ਨੂੰ ਵੀ ਨਾਲ ਹੀ ਲੈ ਕੇ ਚੱਲਣਾ। ਕੈਮੀਕਲ ਰਿਐਕਸ਼ਨ ਐਂਡ ਇਕੁਏਸ਼ਨ ਵਾਲਾ ਚੈਪਟਰ ਅਸੀਂ ਕਰ ਚੁੱਕੇ ਆ, ਪਰ ਕਿਉਂਕਿ ਇੱਥੇ ਅਸੀਂ ਰਿਐਕਸ਼ਨਸ ਕਰ ਰਹੇ ਹਾਂ ਤਾਂ ਉਹਦੇ ਵਿੱਚ ਅਸੀਂ ਰਿਐਕਸ਼ਨ ਬੈਲੈਂਸ ਕਰਨੀ ਸੀ। ਤਾਂ ਇਸ ਚੈਪਟਰ 'ਚ ਆਪਾਂ ਕੋਈ ਵੀ ਰਿਐਕਸ਼ਨ ਕਰਨੀ ਹੈ, ਕਿਉਂਕਿ ਅਸੀਂ ਸਿੱਖ ਚੁੱਕੇ ਆ ਕਿ ਕੋਈ ਵੀ ਰਿਐਕਸ਼ਨ ਜਦੋਂ ਕੈਮਿਸਟਰੀ 'ਚ ਲਿਖੀ ਜਾਂਦੀ ਆ तो बैलेंस्ड फॉर्म च ही लिखनी आ, ताई वो करेक्ट आ। ਅਸੀਂ ਇਹਨੂੰ ਐਸੇ ਛੱਡਾਂਗੇ ਨਹੀਂ, तो we have to balance this reaction। कैल्शियम हाइड्रोक्साइड भी बोल देते हैं, ਇਹਨੂੰ ਥਿਊਰੀ 'ਚ ਵੀ ਪੁੱਛਿਆ ਜਾ ਸਕਦਾ ਕਿ कैल्शियम हाइड्रोक्साइड ਜਦੋਂ क्लोरीन ਨਾਲ ਰਿਐਕਟ ਕਰਦਾ ਤਾਂ ਕੀ ਬਣਦਾ, ਸਿੰਬਲ ਨਾਲ ਵੀ ਪੁੱਛਿਆ ਜਾ ਸਕਦਾ। ਜਾਂ ਫਿਰ ਇਹਦੀ ਜਗ੍ਹਾ ਤੇ ਲਾਈਮ ਵੀ ਵਰਡ ਯੂਜ਼ ਕੀਤਾ ਜਾਂਦਾ, what happens when lime react with chlorine, ਲਾਈਮ ਵਾਟਰ ਜਾਂ ਲਾਈਮ ਵੀ ਇਹਨੂੰ ਬੋਲ ਦਿੰਦੇ ਆ। क्लोरीन रिएक्ट करदा तो की बनदा? तो ऑप्शन ए है ब्लीचिंग पाउडर, राइट। नेक्स्ट, when an acid reacts with metal the product formed is hydrogen। ਜਦੋਂ ਵੀ ਐਸਿਡ ਮੈਟਲ ਨਾਲ ਰਿਐਕਟ ਕਰਦੇ ਆ, sodium plus HCl, this will form which gas? Hydrogen gas। And when an acid react with carbonates, which gas is produced? Carbon dioxide gas, right? Now which of the following is not a characteristic of acid? चार ऑप्शन दिए ने,
ਕਿਹੜੇ ਇਹਦੇ ਚੋਂ ਐਸਿਡ ਦਾ ਕਰੈਕਟਰ ਸ਼ੋ ਨਹੀਂ ਕਰਦੀ, ਕਿਹੜੀ ਸਟੇਟਮੈਂਟ ਆ ਜਿਹੜੀ ਉਹ wrong ਆ। acid turns blue litmus paper red, सही है। it is having a sour taste, सही है। it releases hydrogen gas when reacted with metals, ऊपर ही करके हटे हैं। and the fourth one, it has pH greater than 7, so this is false because it has pH smaller than 7. The A word statement, this statement is not a characteristic of acid. ठीक है जी, ਇਹਦਾ ਜਿਹੜਾ pH 7 ਦੇ ਨਾਲੋਂ ਹਮੇਸ਼ਾ ਘੱਟ ਹੁੰਦਾ ਹੈ, ਜਿੰਨਾ ਘੱਟ pH ਉਨਾ strong acid. Now which material is used to set the fractured bones in proper place? POP, bones fracture ਹੋ ਜਾਂਦੇ ਆ, ਕਿਹੜਾ ਮਟੀਰੀਅਲ ਯੂਜ਼ ਹੁੰਦਾ, that is POP। ਠੀਕ ਹੈ, ਹੁਣ ਇਹਦੇ ਵਿੱਚ ਹੋਰ ਸਾਡੇ ਕੋਲ ਤਿੰਨ ਆਪਸ਼ਨ ਹੋ ਰਹੀਆਂ ਨੇ ਤੇ ਇਹਨਾਂ ਦੇ ਸਾਨੂੰ ਯੂਜ਼ ਆ ਜਿਹੜੇ ਉਹ ਪਤਾ ਹੋਣੇ ਚਾਹੀਦੇ ਆ। ਠੀਕ ਹੈ, ਤੇ ਪਹਿਲਾ ਹੈ ਸਾਡੇ ਕੋਲ ਜਿਪਸਮ। anyone knows any use of gypsum? ਫਰਟੀਲਾਈਜ਼ਰ ਬਾਰੇ ਸੁਣਿਆ, ਖਾਦਾਂ ਉਹਦੇ ਚ ਯੂਜ਼ ਹੁੰਦਾ ਹੈ ਜਿਪਸਮ। ਠੀਕ ਹੈ ਜੀ, ਬਲੈਕ ਬੋਰਡ ਵਗੈਰਾ ਜਿਹੜੇ ਬਣਦੇ ਆ ਉਹਨਾਂ ਚ ਯੂਜ਼ ਹੁੰਦਾ ਆ ਜਿਪਸਮ। ਠੀਕ ਹੈ, ਨੈਕਸਟ ਸਾਡੇ ਕੋਲ ਐਪਸਮ ਸਾਲਟ। ਅਸੀਂ ਜਿਪਸਮ ਦਾ ਫਾਰਮੂਲਾ ਵੀ ਕਰ ਲਈਏ ਫਿਰ ਤੋਂ ਇੱਕ ਵਾਰੀ, CaSO4 2H2 and this is half H2। ਬੱਚੇ ਇਹਦੇ ਚ ਨਾ ਮੋਸਟਲੀ ਕੰਫਿਊਜ਼ ਹੋ ਜਾਂਦੇ ਆ ਬੱਚੇ ਕਿ ਲਾਈਕ ਇਹ ਕੀ ਹੈ, ਨੰਬਰ ਆਫ ਜਿਹੜੇ ਵਾਟਰ ਮੋਲੀਕਿਊਲਸ ਨੇ ਜਿਹਨੂੰ ਅਸੀਂ ਬੋਲਦੇ ਆ ਵਾਟਰ ਆਫ ਕ੍ਰਿਸਟਲਾਈਜੇਸ਼ਨ, ਇਹਦਾ ਸਪੈਸ਼ਲ ਤੁਸੀਂ ਧਿਆਨ ਰੱਖਣਾ ਆ। ਔਰ ਇੱਕ ਇਹ ਵੀ ਹੈ ਕਿ ਜਿਹੜਾ CaSO4 2H2O ਇਹਨੂੰ ਜੇ ਤੁਸੀਂ ਹੀਟ ਕਰੋਗੇ, when you heat calcium sulfate 2 molecules of water ਜਿਹਨੂੰ ਅਸੀਂ gypsum ਬੋਲਦੇ ਹਾਂ, CaSO4 2H2O which is gypsum, when we heat it at 100 degree Celsius or 373 Kelvin, दोनों जो कोई भी टेम्परेचर लिखा हो सकता है, Celsius and Kelvin का डिफरेंस पता होगा सारे है ना। This will convert into calcium sulfate half H2O which become PO। ठीक है, प्लस ਹੁਣ ਜੀ हाफ दो जो हाफ मॉलिक्यूल ऑफ वाटर ਸਾਡੇ ਕੋਲੇ ਰਹਿ ਗਿਆ ਤਾਂ ਪਿੱਛੇ ਕਿੰਨਾ ਬਚ ਗਿਆ, 1.5 molecule of water। ਕੈਲਸ਼ੀਅਮ ਸਲਫੇਟ ਨੂੰ ਜਿਪਸਮ ਨੂੰ ਜੇ ਹੀਟ ਕਰਦੇ ਆ ਤਾਂ ਪੀਓਪੀ ਹੈ ਜਿਹੜਾ ਉਹ ਬਣ ਜਾਂਦਾ। ਇਹਦੇ ਤੇ ਵੀ ਕੁਐਸਚਨ ਆ ਸਕਦਾ ਹੈ, ਮਤਲਬ ਆਇਆ ਵੀ ਹੋਇਆ ਇਨ ਸਮ ਵੇ ਇਨ ਦਾ ਪੇਪਰ ਕਿ ਕਿੰਨੇ ਟੈਂਪਰੇਚਰ ਤੇ ਕੈਲਸ਼ੀਅਮ ਸਲਫੇਟ 2H2 ਨੂੰ ਅਸੀਂ ਕਨਵਰਟ ਕਰ ਸਕਦੇ ਹਾਂ ਇਨਟੂ POP, at what temperature we can convert gypsum to the POP। ठीक है, तो इथे नंबर ऑफ टेम्परेचर गिवन होंगे, ये देख लोगे सेल्सियस कि केल्विन च गिवन है, ਤੁਸੀਂ ਦੇਖਣਾ ਹੈ ਜੇ ਸੌਰੀ ਜੇ ਸੈਲਸੀਅਸ ਚ गिवन ਆਂਦਾ 100 ਹੋ ਸਕਦਾ, 50 ਹੋ ਸਕਦਾ ਆ, ਠੀਕ ਹੈ 120 ਹੋ ਸਕਦਾ, 30 ਹੋ ਸਕਦਾ ਹੈ, ਜੇ ਕੈਲਵਿਨ ਚ ਤਾਂ 373 मतलब above 300 टेम्परेचर ਜਾਂ ਪਿੱਛੇ ਸਿੰਬਲ K ਲਿਖਿਆ ਹੋਊਗਾ। क्लियर थे, ਤੁਸੀਂ ਆਪਣੇ ਧਿਆਨ ਨਾਲ ਚੈੱਕ ਕਰਨਾ ਜਦੋਂ ਵੀ ਆਪਸ਼ਨ ਤੁਸੀਂ ਯੂਜ਼ ਕਰਨੀ ਹੈ। ਨੈਕਸਟ ਵੀ ਹੈ ਐਪਸਮ। ਐਪਸਮ ਇਜ਼ ਮੈਗਨੀਸ਼ੀਅਮ ਸਲਫੇਟ 7H2O। ਐਪਸਮ ਸਾਲਟ ਇਜ਼ ਮੈਗਨੀਸ਼ੀਅਮ ਸਲਫੇਟ 7H2O। ਇਹਨਾਂ ਦੇ ਫਾਰਮੂਲਾਸ ਪਲੀਜ਼ ਨਾਲ ਨੋਟ ਕਰੀ ਚੱਲੋ ਬਿਕੋਜ਼ ਇਹ ਆਪਸ਼ਨਸ ਪੇਪਰ ਦੇ ਵਿੱਚ ਐਸ ਸੱਚ ਪੁੱਛੀਆਂ ਗਈਆਂ ਨੇ। ਆਈ ਥਿੰਕ ਐਪਸਮ ਤੁਹਾਡੀ ਬੁੱਕ ਦੇ ਵਿੱਚ ਨਹੀਂ ਹੈਗਾ ਨਾ, 10th ਵਿੱਚ ਨਹੀਂ ਹੈ ਤਾਂ ਕਿਉਂਕਿ ਆਪਸ਼ਨ ਆਈ ਆ, ਜੇ ਆਪਸ਼ਨ ਆਈ ਆ ਤਾਂ ਇਹਦੇ ਨਾਲ ਰਿਲੇਟਡ ਕੁਐਸਚਨ ਹੋ ਸਕਦੇ ਆ, ਸਾਨੂੰ ਹਰੇਕ ਆਪਸ਼ਨ ਬਾਰੇ ਪਤਾ ਹੋਣਾ ਚਾਹੀਦਾ। ਤਾਂ ਐਪਸਮ ਇਜ਼ ਮੈਗਨੀਸ਼ੀਅਮ ਸਲਫੇਟ 7H2O। ਐਪਸਮ ਸਾਲਟ ਬਾਥ ਇਹ ਲਿਆ ਜਾਂਦਾ ਆ, ਕਿਉਂ ਲਿਆ ਜਾਂਦਾ ਕਿ ਲਾਈਕ ਜੇ ਤੁਹਾਡੀ ਬਾਡੀ ਪੇਨਸ ਹੋ ਰਹੀ ਹੈ ਜਾਂ ਕੋਈ ਇਨਫਲੇਮੇਸ਼ਨ ਹੈ ਲਾਈਕ ਜਿਹਨੂੰ ਅਸੀਂ ਸਵੈਲਿੰਗ ਬੋਲਦੇ ਆ ਤਾਂ ਇਹ ਰਿਲੀਵ ਕਰਦਾ ਫਰੋਮ ਦ ਪੇਨ। ਸੋ ਫॉर मतलब रिलैक्स ਹੁੰਦਾ ਹੈ, ਇਹਦੇ ਵਿੱਚ ਤੁਸੀਂ ਆਪਣੇ ਪੈਰ ਡਿਪ ਕਰਕੇ ਬੈਠੋਗੇ ਜਾਂ ਬਾਡੀ ਬਾਥ ਕਰਦੇ ਆ ਤਾਂ ਐਪਸਮ ਸਾਲਟ ਬਾਥ ਜਿਹੜੇ ਕਾਫੀ ਫੇਮਸ ਹੈ ਇਸ ਚੀਜ਼ ਲਈ, ਟੂ ਰਿਲੀਵ ਪੇਨ ਔਰ ਟੂ ਡਿਕਰੀਜ਼ ਇਨਫਲੇਮੇਸ਼ਨ ਆਫ ਦ ਬਾਡੀ। ਠੀਕ ਹੈ, ਤਾਂ ਐਪਸਮ ਉਹਦੇ ਲਈ ਯੂਜ਼ ਹੁੰਦਾ ਹੈ। ਦੈਨ ਕਾਸਟਿਕ ਸੋਡਾ, ਦਿਸ ਇਜ਼ ਯੂਜ਼ਡ ਐਜ਼ ਅ ਡਰੇਨ ਕਲੀਨਰ, ਵੀ ਅਸੀਂ ਇਹਨੂੰ ਯੂਜ਼ ਕਰਦੇ ਹਾਂ, ਡਰੇਨਸ ਵਗੈਰਾ ਕਲੀਨ ਕਰਨ ਦੇ ਲਈ ਇਹਨੂੰ ਯੂਜ਼ ਕੀਤਾ ਜਾਂਦਾ ਹੈ। ਠੀਕ ਹੈ ਜੀ,
So that's all about today's lecture, that is acid, base and salt. अच्छा साडी बॉडी ਦੇ ਵਿੱਚ ਸਾਡੇ डाइजेस्टिव सिस्टम ਦੇ ਵਿੱਚ ਕਿਹੜਾ ਐਸਿਡ ਮਿਲਦਾ ਆ ਐਸਿਡ ਠੀਕ ਹੈ ਇਹ ਵੀ ਪਤਾ ਹੋਣਾ ਚਾਹੀਦਾ ਅੱਛਾ ਇੱਕ ਹੁੰਦਾ ਕਿ ਟੁੱਥ ਡਿਕੇ ਹੋ ਰਿਹਾ ਜੇ ਟੁੱਥ ਡਿਕੇ ਕਿਸ ਪੀਐਚ ਲੈਵਲ ਤੇ ਟੁੱਥ ਡਿਕੇ ਹੋ ਸਕਦਾ 5.5 ਤੇ 5.5 ਕਿੰਨਾ ਪੀਐਚ ਹੈ ਕਿਹੜਾ ਪੀਐਚ ਹੈ ਐਸਿਡ ਬੇਸ ਨਿਊਟਰਲ ਤੇ ਐਸਿਡਿਕ ਠੀਕ ਹੈ ਤਾਂ ਫਿਰ ਐਸਿਡਿਟੀ ਵੀ ਹੋ ਜਾਂਦੀ ਹੈ ਤੇ ਜਦੋਂ ਐਸਿਡਿਟੀ ਹੋ ਜਾਂਦੀ ਹੈ ਤੇ ਅਸੀਂ ਕੀ ਕਹਿੰਦੇ ਕਿ ਐਸਿਡ ਬਣ ਗਿਆ ਕਿਹੜਾ ਐਸਿਡ ਵੱਧ ਜਾਂਦਾ ਸਾਡੀ ਬਾਡੀ ਦੇ ਵਿੱਚ HCl ਤਾਂ HCl ਵੱਧ ਗਿਆ H ਪੋਜ਼ਿਟਿਵ ਆਇਨ ਦੀ ਕਨਸੈਂਟ੍ਰੇਸ਼ਨ ਵੱਧ ਗਈ ਆ ਹੈਨਾ ਤਾਂ ਫਿਰ ਅਸੀਂ ਇਨੋ ਲੈ ਲੈਂਦੇ ਆ ਕਦੇ ਇਨੋ ਦੀ ਕੰਪੋਜੀਸ਼ਨ ਦੇਖੀ ਹੈ ਕਿ ਇਨੋ ਚ ਕੀ ਹੁੰਦਾ ਆ what is there in ਇਨੋ ਸਾਇੰਸ ਸਟੂਡੈਂਟ ਜੇ ਤੁਸੀਂ ਬਣਨਾ ਹੈ ਤਾਂ ਹੁਣ ਤੁਸੀਂ ਆਪਣੇ ਆਲੇ ਦੁਆਲੇ ਜੋ ਵੀ ਹੁੰਦਾ ਦੇਖ ਰਹੇ ਹੋ ਥੋੜਾ केमिकली ऑब्जर्व करना शुरू करिए ਅਸੀਂ ਕਿ ਐਸਿਡਿਟੀ ਹੋ ਗਈ ਇਨੋ ਲੈ ਲਓ ਤੇ ਇਨੋ ਦੇ ਵਿੱਚ ਕੀ ਹੁੰਦਾ ਆ ਬੇਸ ਮੈਗਨੀਸ਼ੀਅਮ ਹਾਈਡਰੋਕਸਾਈਡ ਠੀਕ ਹੈ ਤੇ ਉਹ ਸਾਡੀ ਬੋਡੀ ਦੀ ਐਸਿਡਿਟੀ ਸਾਨੂੰ ਹੋ ਰਹੀ ਹੈ ਐਸਿਡ ਇਨਕਰੀਜ਼ ਹੋ ਰਿਹਾ HCl ਦਾ ਲੈਵਲ ਇਨਕਰੀਜ਼ ਹੋ ਰਿਹਾ ਤਾਂ ਉਹਨੂੰ ਨਿਊਟਰਲਾਈਜ਼ ਕਰਨ ਦੇ ਲਈ ਅਸੀਂ ਬੇਸ ਯੂਜ਼ ਕਰਦੇ ਹਾਂ ਜਦੋਂ ਐਸਿਡ ਚ ਬੇਸ ਪਾਤਾ ਤਾਂ ਨਿਊਟਰਲ ਹੋ ਜਾਊਗਾ ਤਾਂ ਅਸੀਂ ਰਿਲੈਕਸ ਫੀਲ ਕਰਦੇ ਹਾਂ ਤੇ ਵਾਟਰ ਹੈ ਜਿਹੜਾ ਉਹ ਪ੍ਰੋਡਿਊਸ ਹੋ ਜਾਂਦਾ Is it clear? Okay, that's all about today's lecture. If anyone having any question, any query, can ask. Is it okay? So we had completed 2 units of chemistry. Okay, next ਦੇ ਵਿੱਚ ਹੁਣ ਆਪਾਂ 3rd unit ਕਰਾਂਗੇ ਸਾਰੇ ਕੁਐਸਚਨ ਮੈਂ ਇਹਦੇ ਵਿੱਚ ਨਹੀਂ ਇਨਕਲੂਡ ਕੀਤੇ ਬਿਕੋਜ਼ ਦੇ ਸਾਰੇ ਚੈਪਟਰ ਦੇ ਨਾਲ ਹੀ ਕਰ ਲਏ ਤਾਂ ਸਾਨੂੰ ਸਾਰੇ ਹੀ ਆ ਜਾਣੇ ਆ ਫਿਰ ਸਾਨੂੰ ਓਵਰ ਕੌਨਫੀਡੈਂਸ ਹੋ ਜਾਣਾ ਵੀ ਅੱਛਾ ਇਹੀ ਪੜਿਆ ਸੀ ਇਹ ਵੀ ਕੁਐਸਚਨ ਆ ਗਿਆ ਜਦੋਂ ਅਸੀਂ ਐਂਡ ਕਰ ਲਾਂਗੇ ਸਾਰੇ ਚੈਪਟਰ ਫਿਰ देयर we will solve the mixing of questions from all the 4 chapters ਫਿਰ ਅਸਲ ਵਿੱਚ ਸਾਨੂੰ ਪਤਾ ਲੱਗੂਗਾ ਕਿ ਸਾਨੂੰ ਕਿੰਨਾ ਕੁ ਸਮਝ ਆਇਆ ਕਿੰਨਾ ਕੁ ਸਾਨੂੰ ਯਾਦ ਰਹਿ ਗਿਆ ਇੱਥੇ ਤਾਂ ਅਸੀਂ ਹੁਣ ਇੱਕੋ ਕੁਐਸਚਨ ਦੇ ਵਿੱਚ 4 ਵਾਰੀ ਸੇਮ ਸੋਲਟ ਦਾ ਫਾਰਮੂਲਾ ਸੇਮ ਉਹਦੀ ਕੰਪੋਜੀਸ਼ਨ ਪੜ੍ਹੀ ਜਾ ਰਹੇ ਹਾਂ ਤਾਂ ਸਾਨੂੰ ਰੱਟ ਚੁੱਕਿਆ ਔਰ ਸਾਨੂੰ ਲੱਗਦਾ ਕੁਐਸਚਨ ਅੱਛਾ ਹੈ ਤਾਂ ਉਹੀ ਆ ਗਿਆ ਤਾਂ ਸਾਨੂੰ ਆਉਂਦਾ ਹੀ ਆ ਹੈਨਾ ਤੇ ਪਤਾ ਸਾਨੂੰ ਐਂਡ ਤੇ ਲੱਗੂਗਾ ਕਿ ਸਾਨੂੰ ਕਿੰਨਾ ਆਉਂਦਾ ਹੈ okay so any question you can ask otherwise end of chapter from my side. Is it okay? Yes, ma'am. Okay. Thank you, everyone.